ਸ਼੍ਰੀਕਾਲ ਅੱਜ ਜੁਲਾਈ 16 ਹੋ ਚੁੱਕੀ ਹੈ ਇੱਥੇ 1:30 ਵੱਜ ਗਿਆ ਐਡਮਿੰਟਨ ਤੇ ਸਟੂਡੈਂਟ ਵੀਜ਼ਾ ਦੇ ਬਾਰੇ ਕਾਫੀ ਕੁਝ ਡਿਵੈਲਪਮੈਂਟਸ ਹੋ ਰਹੀ ਹੈ ਵਿਦਿਨ ਦ ਪਾਸਟ 2-3 ਡੇਜ਼। ਕੁਝ ਪਾਲਿਸੀਆਂ ਕਲੀਅਰ ਹੋ ਰਹੀ ਹੈ, ਕੁਝ ਨਹੀਂ ਹੋ ਗਈ, ਕੁਝ ਕਰਨੀ ਹੈ, ਕੁਝ ਕਨਫਿਊਜ਼ਨ ਹਾਲੀ ਵੀ ਹੈ। ਲੋਕੀ ਕਾਲ ਕਰਦੇ ਹੈ, ਈਮੇਲ ਕਰਦੇ ਹੈ ਕਿ ਵੀ ਮੈਂ ਫੀਸ ਪੇ ਕਰਦੇ ਹਾਂ, ਮੈਂ ਹੁਣ ਸੈਪਟੰਬਰ ਸੈਸ਼ਨ ਲੈ ਰਿਹਾ ਕਿ ਨਹੀਂ, ਜਾਂ ਮੈਂ ਸਕਿਪ ਕਰਦੇ ਹਾਂ, ਡਿਫਰ ਕਰਦੇ ਹਾਂ, ਵਗੈਰਾ ਵਗੈਰਾ ਵਗੈਰਾ। ਕਾਫੀ ਕੁਝ ਕਨਫਿਊਜ਼ਨ ਹੈ। ਕੁਝ ਕਨਫਿਊਜ਼ਨ ਆਪਾਂ ਕਲੀਅਰ ਕਰ ਰਹੇ ਹਾਂ ਯੂਨੀਵਰਸਿਟੀਆਂ ਤੋਂ ਕਿ ਬਈ ਤੁਸੀਂ ਰਿਫੰਡ ਕਰੋਗੇ ਜੇਕਰ ਸੈਕਿੰਡ ਸਟੇਜ ਵੀਜ਼ਾ ਨਹੀਂ ਮਿਲਿਆ, ਫਿਰ ਕੀ ਹੋਏਗਾ। ਸੋ ਇਹ ਸਾਰੇ ਜਿਹੜੇ ਸੁਰਖੀਆਂ ਤੋਂ ਅਸੀਂ ਬਾਹਰ ਨਿਕਲ ਕੇ ਥੋੜਾ ਜਿਹਾ ਆਪਾਂ ਡਿਸਕਸ਼ਨ ਕਰ ਰਹੇ ਹਾਂ। ਸੁਖਮਨਜੀਤ ਸਿੰਘ ਨਾਲ ਮੇਰੇ ਜੁੜੇ ਹੋਏ ਹੈ ਜਿਹੜੇ ਇਮੀਗ੍ਰੇਸ਼ਨ ਦੀ ਦੁਨੀਆ ਤੇ ਪੈਣੀ ਨਿਗਾਹ ਰੱਖੇ ਹੋਏ ਹੈ, ਤੇ ਉਹਨਾਂ ਤੋਂ ਪੁੱਛਦੇ ਹਾਂ ਕਿ ਉਹ ਕੀ ਸੋਚ ਰਹੇ ਹੈ, ਉਹ ਕੀ ਦੇਖ ਰਹੇ ਹੈ, ਕੀ ਚੱਲ ਰਿਹਾ ਵੈਨਕੂਵਰ ਮਾਰਕੀਟ 'ਚ। ਸੁਖਮਨਜੀਤ, ਵੈਲਕਮ ਟੂ ਦ ਚੈਟ। ਸਤਿ ਸ਼੍ਰੀ ਅਕਾਲ ਸਰ ਸਾਰਿਆਂ ਨੂੰ, ਤੇ ਜਿਹੜੇ ਮੇਰੇ ਇਸ ਆਪਣੇ ਵੀਡੀਓ ਨੂੰ ਦੇਖ ਰਹੇ ਉਹਨਾਂ ਨੂੰ ਵੀ ਸਤਿ ਸ਼੍ਰੀ ਅਕਾਲ। ਸਰ ਇਹਦੇ 'ਚ ਤੇ ਕੱਲ੍ਹ ਜਿਵੇਂ ਤੁਸੀਂ ਇੱਕ ਵੀਡੀਓ ਪਾਈ ਸੀ, ਉਹਦੇ 'ਚ ਕਾਫੀ ਕੁਐਸਚਨ ਸੀ ਵੀ ਇਹ ਇਹਨਾਂ ਦਾ ਕੀ ਹੋ ਸਕਦਾ ਫਿਊਚਰ ਦੇ ਵਿੱਚ, ਜਿਨ੍ਹਾਂ ਦੇ ਆਂਸਰ ਨਹੀਂ ਸੀ ਮਿਲੇ ਕਿਸੇ ਕੋਲੋਂ ਵੀ ਉਹਨਾਂ ਦੇ ਵਿੱਚ, ਤੇ ਸਰ ਉਹਨਾਂ ਦੀ ਅੱਜ ਕਾਫੀ ਕੁਛ ਇਹਨਾਂ ਨੇ ਕਲੀਅਰ ਕੀਤਾ ਆ। ਜਿਹੜਾ ਜਿਹੜਾ ਹਾਈ ਕਮਿਸ਼ਨ ਆਫ ਕੈਨੇਡਾ ਨੇ ਜਿਹੜਾ ਇੱਕ ਆਪਣਾ ਮੈਸੇਜ ਦਿੱਤਾ ਇੰਟਰਨੈਸ਼ਨਲ ਸਟੂਡੈਂਟਸ ਨੂੰ, ਤੇ ਉਹਦੇ ਵਿੱਚ ਸਰ ਇਹੀ ਇਹਨਾਂ ਨੇ ਜਿਹੜਾ ਸਿੰਪਲ ਸ਼ਬਦਾਂ ਦੇ ਵਿੱਚ ਆਪਾਂ ਗੱਲ ਕਰਾਂਗੇ। ਮੈਂ ਇਹ ਸ਼ੋਅ ਵੀ ਕਰ ਰਿਹਾ ਐਕਚੁਅਲੀ ਸੁਖਮਨ, ਮੇਰੇ ਖਿਆਲ ਜਿਹੜਾ ਤੁਸੀਂ ਹਾਂਜੀ ਸਰ ਇਹਦੇ ਬਾਰੇ ਮੈਂ ਆਪਣੇ YouTube ਚੈਨਲ ਤੇ ਵੀ ਪੋਸਟ ਕੀਤਾ ਹੈ, ਜਿਹੜਾ ਕੈਨੇਡੀਅਨ ਹਾਈ ਕਮਿਸ਼ਨ ਹੈ ਨਿਊ ਦਿੱਲੀ, ਉਹਨਾਂ ਨੇ ਆਪਣੇ Facebook ਪੇਜ ਤੇ ਵੀ ਇਹ ਕਲੀਅਰ ਕੀਤਾ ਹੋਇਆ ਕਿ ਜਦ ਤੁਸੀਂ ਅਪਲਾਈ ਕਰਦੇ ਹੋ ਸਟੱਡੀ ਵੀਜ਼ਾ ਲਈ, ਜਦ ਹਾਂਜੀ ਤੁਸੀਂ ਐਪਲੀਕੇਸ਼ਨ ਪਾਓਗੇ, ਨਾਟ ਨਾਟ ਵੈਨ ਯੂ ਅਪਰੂਵ, ਮਤਲਬ ਕਿ ਐਪਲੀਕੇਸ਼ਨ ਦਾ ਜਿਹੜਾ ਟਾਈਮ ਹੈ ਉਸ ਟਾਈਮ ਤੋਂ ਤੁਹਾਡਾ ਜਿਹੜਾ ਪੋਸਟ ਗ੍ਰੈਜੂਏਸ਼ਨ ਦਾ ਟਾਈਮ ਜਿਹੜਾ ਹੈ ਉਹ ਸ਼ੁਰੂ ਹੋ ਜਾਏਗਾ, ਜਿਹੜਾ ਆਪਣਾ ਸਟੱਡੀ ਪੀਰੀਅਡ ਦਾ ਟਾਈਮ। ਮੇਰੇ ਖਿਆਲ ਇਹਦੇ ਬਾਰੇ ਗੱਲ ਕਰ ਰਹੇ ਸੀ ਤੁਸੀਂ ਹੈ। ਹਾਂਜੀ ਸਰ ਹਾਂਜੀ ਸਰ ਇਹਨੂੰ ਹੀ ਆਪਾਂ ਪਹਿਲਾਂ ਇਸ ਮੈਸੇਜ ਨੂੰ ਹੀ ਆਪਾਂ ਡਿਸਕਸ ਕਰਦੇ ਆ। ਠੀਕ ਹੈ, ਜਿਵੇਂ ਇਹਦੇ ਵਿੱਚ ਇਹਨਾਂ ਨੇ 50% ਦੀ ਗੱਲ ਕੀਤੀ ਆ ਪ੍ਰੋਗਰਾਮ ਦੀ, ਕਿ ਉਹ ਜਿਹੜਾ ਵਾ 50% ਆ, ਜੇ ਤੁਸੀਂ ਆਨਲਾਈਨ ਵੀ ਕਰ ਲੈਂਦੇ ਜੇ ਉਹਦੇ ਨਾਲ ਤੁਹਾਡਾ ਜਿਹੜਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਆ ਉਹਦੇ ਤੇ ਕੋਈ ਇਫੈਕਟ ਨਹੀਂ ਪਵੇਗਾ। ਇਹ ਚੀਜ਼ ਤਾਂ ਕਲੀਅਰ ਹੋ ਗਈ। ਠੀਕ ਹੈ ਜੀ। ਦੂਸਰਾ ਇਹਨਾਂ ਨੇ ਜਿਹੜਾ ਵੀਜ਼ਾ ਵੀਜ਼ਾ ਆ ਜਿਹੜਾ ਸਟੱਡੀ ਪਰਮਿਟ ਆ ਉਹਨੂੰ ਦੋ ਸਟੇਜਸ ਦੇ ਵਿੱਚ ਡਿਵਾਈਡ ਕਰਤਾ। ਠੀਕ ਹੈ ਜੀ। ਉਹਦੇ ਚ ਸਭ ਤੋਂ ਪਹਿਲੀ ਸਟੇਜ ਆਉਂਦੀ ਆ ਕਿ ਐਲੀਜੀਬਿਲਟੀ। ਇਹ ਤਾਂ ਹਰ ਵੀਜ਼ਾ ਕੈਟਾਗਰੀ ਦੇ ਵਿੱਚ ਇਹ ਸਟੇਜ ਹੁੰਦੀ ਆ, ਪਹਿਲਾਂ ਵੀ ਸੀ ਹੁਣ ਵੀ ਆ। ਉਹਦੇ ਵਿੱਚ ਇਹ ਹੁੰਦਾ ਕਿ ਜਿਸ ਵੀਜ਼ਾ ਲਈ ਤੁਸੀਂ ਅਪਲਾਈ ਕਰ ਰਹੇ ਜੇ, ਕੀ ਤੁਸੀਂ ਉਸ ਕੈਟਾਗਰੀ ਲਈ ਅਪਲਾਈ ਕਰਨ ਲਈ ਐਲੀਜੀਬਲ ਵੀ ਹੈਗੇ ਜੇ, ਜਿਹੜੀਆਂ ਰਿਕੁਆਇਰਮੈਂਟਸ ਆ ਉਹ ਪੂਰੀਆਂ ਕਰਦੇ ਜੇ। ਜਿਵੇਂ ਆਪਾਂ ਐਗਜ਼ਾਮਪਲ ਦੇਵਾਂਗੇ ਸਪਾਊਸ ਵੀਜ਼ਾ ਦੀ। ਸਪਾਊਸ ਵੀਜ਼ਾ ਦੀ ਐਗਜ਼ਾਮਪਲ ਇਹ ਹੁੰਦੀ ਆ, ਉਹਦੇ 'ਚ ਇਹ ਆ ਕਿ ਜੀ ਤੁਹਾਡਾ ਸਪਾਊਸ ਪਹਿਲੀ ਗੱਲ ਤੇ ਕੈਨੇਡਾ 'ਚ ਹੈ। ਠੀਕ ਹੈ ਜੀ, ਹੈਗਾ, ਠੀਕ ਹੈ, ਓਕੇ ਓਕੇ। ਉਹਦੇ ਕੋਲ ਸਟੇਟਸ ਕੀ ਆ, ਉਹ ਸਟੱਡੀ ਪਰਮਿਟ ਤੇ ਆ ਜਾਂ ਉਹ ਵਰਕ ਪਰਮਿਟ ਤੇ ਆ। ਠੀਕ ਹੈ, ਜੇ ਉਹ ਸਟੱਡੀ ਤੇ ਆ, ਕੀ ਉਹਦੇ ਉਹ ਫੁੱਲ ਟਾਈਮ ਸਟੂਡੈਂਟ ਆ? ਠੀਕ ਹੈ ਜੀ। ਤੇ ਜੇ ਉਹ ਵਰਕ ਪਰਮਿਟ ਤੇ ਆ, ਕੀ ਉਹਦੇ ਕੋਲ ਨੌਕ 0A B ਦੀ ਜੋਬ ਹੈਗੀ ਆ? ਜੇ ਤਾਂ ਇਹ 3-4 ਚੀਜ਼ਾਂ ਕਲੀਅਰ ਆ, ਫਿਰ ਵੀਜ਼ਾ ਆਫੀਸਰ ਅੱਗੇ ਸਟੈਪ ਬਾਏ ਸਟੈਪ ਅੱਗੇ ਵੱਧਦਾ ਆ। ਫਿਰ ਉਹ ਵੇਖਦਾ ਵੀ ਤੁਹਾਡਾ ਰਿਲੇਸ਼ਨਸ਼ਿਪ ਜੈਨੂਇਨ ਆ ਜਾਂ ਕੀ ਆ, 205C2 ਦੇ ਅੰਦਰ ਵੀ ਤੁਸੀਂ ਜਿਹੜਾ ਕੁਆਲੀਫਾਈ ਕਰਦੇ ਜੀ, ਇਹ ਸਾਰੀਆਂ ਚੀਜ਼ਾਂ ਦੇਖਦਾ। ਉਹੀ ਚੀਜ਼ਾਂ ਸਟੱਡੀ ਵੀਜ਼ਾ ਦੇ ਵਿੱਚ ਹੁੰਦੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਦੇਖਣਾ ਜੀ, ਹਾਂ ਤੁਹਾਡੇ ਕੋਲ ਜਿਹੜਾ ਵਾ ਦੂਸਰਾ ਤੁਸੀਂ ਫੀਸ ਪੇ ਕਰਤੀ ਆ, ਲੈਟਰ ਆਫ ਅਸੈਪਟੈਂਸ ਆ ਗਿਆ ਆ, ਜੇ ਉਧਰ ਕਿਊਬਿਕ ਚ ਆ ਤੇ COA ਆ ਗਿਆ ਆ। ਇਹ ਸਾਰਾ ਕੁਛ ਵੇਖਦੇ ਵੇਖਦੇ ਉਹ ਫਿਰ ਅੱਗੇ ਸਟੈਪ ਬਾਏ ਸਟੈਪ ਚੱਲਦੇ, ਫਿਰ ਉਹ ਅਗਲੀ ਸਟੇਜ ਤੇ ਪਹੁੰਚਦੇ ਆ ਕਿ ਜਿਹੜੀ ਜਿਹੜਾ ਸਟੂਡੈਂਟ ਨੇ ਕੋਰਸ ਜਿਹੜਾ ਚੂਜ਼ ਕੀਤਾ ਆ, ਕੀ ਉਹ ਇਹਦੀ ਪਿਛਲੀ ਸਟੱਡੀ ਦੇ ਨਾਲ ਉਹਦੀ ਕੋਈ ਰੈਲੇਵੈਂਸੀ ਬਣਦੀ ਆ, ਕੀ ਉਹਦਾ ਕੋਈ ਲੌਜਿਕ ਬਣਦਾ ਆ ਕਿ ਜਿਹੜੀ ਉਹ ਸਟੱਡੀ ਕਰਨ ਜਾ ਰਿਹਾ ਕੈਨੇਡਾ ਦੀ, ਫਿਰ ਅੱਗੇ ਉਹ ਚੀਜ਼ਾਂ ਜਿਹੜੀਆਂ ਵਾ ਉਹ ਆਉਂਦੀਆਂ। ਹੁਣ ਇਹਦੇ 'ਚ ਉਹਨਾਂ ਨੇ ਸਾਫ਼ ਕਲੀਅਰ ਕਰਤਾ ਕਿ ਪਹਿਲੀ ਚੀਜ਼ ਅਸੀਂ ਇਹ ਦੇਖਾਂਗੇ ਕਿ ਉਹ ਐਲੀਜੀਬਲ ਹੈਗਾ ਜਾਂ ਨਹੀਂ ਹੈਗਾ। ਉਹਦੇ 'ਚ ਜੇ ਉਹਨਾਂ ਨੇ ਵੇਖ ਲਿਆ ਜੀ ਕਾਲਜ ਨੇ ਫੀਸ, ਕਾਲਜ ਨੂੰ ਫੀਸ ਪੇ ਹੋ ਗਈ ਆ, ਸਾਰਾ ਕੁਛ ਆ ਗਿਆ, ਉਹਦੀ ਡਾਕੂਮੈਂਟੇਸ਼ਨ ਕੰਪਲੀਟ ਹੋ ਗਈ, +2 ਉਹਨੇ ਕੀਤੀ ਆ ਜਾਂ ਉਹਨੇ ਗ੍ਰੈਜੂਏਸ਼ਨ ਕੀਤੀ ਆ ਜਾਂ ਉਹਨੇ ਮਾਸਟਰ ਕੀਤੀ ਆ, ਦੈਟਸ ਓਕੇ। ਤੁਸੀਂ ਉਹਨੂੰ ਸ਼ਾਇਦ ਉਹ ਕਹਿਣਗੇ ਕਿ ਉਹਨੂੰ ਅਪਰੂਵਲ ਦੇ ਦਿਓ ਤੁਸੀਂ ਕਿ ਉਹ ਆਪਣੀ ਸਟੱਡੀ ਜਿਹੜੀ ਆ ਉਹ ਸਟਾਰਟ ਕਰ ਸਕੇ। ਫਿਰ ਉਸ ਤੋਂ ਬਾਅਦ ਸੈਕਿੰਡ ਸਟੈਪ ਆਊਗਾ। ਉਹਦੇ 'ਚ ਉਹਨਾਂ ਨੇ ਤੁਹਾਡਾ ਇਹ ਵੀ ਦੇਖਣਾ ਹੈ ਕਿ ਕੋਈ ਤੁਹਾਡੇ 'ਤੇ ਪਹਿਲਾਂ ਬੈਨ ਨਹੀਂ ਆ, ਕੋਈ ਤੁਹਾਡੇ ਉੱਪਰ ਕੋਈ ਕਿਸੇ ਤਰ੍ਹਾਂ ਦਾ ਕੋਈ ਕ੍ਰਿਮੀਨਲ ਚਾਰਜ ਤਾਂ ਨਹੀਂ ਲੱਗਾ, ਜਾਂ ਇਹੋ ਜਿਹੀਆਂ ਚੀਜ਼ਾਂ ਵੀ ਵੇਖਣੀਆਂ। ਹੁਣ ਇਹਦੇ 'ਚ ਸਰ ਇੱਕ ਚੀਜ਼ ਆਪਾਂ ਨੂੰ ਕਲੀਅਰ ਕਰਨੀ ਚਾਹੀਦੀ ਹੈ, ਸਾਰੇ ਸਟੂਡੈਂਟਸ ਨੂੰ ਵੀ ਸਮਝਣੀ ਚਾਹੀਦੀ ਹੈ ਕਿ ਜਿਹੜਾ ਸੈਕਿੰਡ ਸਟੈਪ ਆ ਉਹਦੇ 'ਚ ਉਹ ਤੁਹਾਡੇ ਕੋਲੋਂ ਐਡੀਸ਼ਨਲ ਡਾਕੂਮੈਂਟ ਮੰਗ ਸਕਦੇ ਆ ਜਦੋਂ ਉਹਨਾਂ ਨੇ ਤੁਹਾਡਾ ਜਿਹੜਾ ਵਾ ਜਿਹੜਾ ਫਾਈਨਲ ਡਿਸੀਜਨ ਜਿਹੜਾ ਉਹ ਦੇਣਾ ਹੈ। ਹੁਣ ਉਹਦੇ 'ਚ ਮੰਨ ਲਓ ਤੁਸੀਂ ਤੁਸੀਂ ਇੰਡੀਆ ਬੈਠੇ ਜੇ, ਤੁਸੀਂ ਆਪਣੀ ਤੁਹਾਡਾ ਫਸਟ ਸਟੇਜ ਦੇ ਵਿੱਚ ਤੁਸੀਂ ਜਿਹੜਾ ਉਹਨਾਂ ਨੇ ਤੁਹਾਨੂੰ ਅਲਾਓ ਕਰਤਾ ਕਿ ਤੁਸੀਂ ਆਪਣੀ ਸਟੱਡੀ ਕੰਟੀਨਿਊ ਕਰ ਲਓ, ਸਟਾਰਟ ਕਰ ਲਓ, ਤੁਸੀਂ ਆਪਣੀ ਸਟੱਡੀ ਸਟਾਰਟ ਕਰ ਲਈ, ਕਰਦੇ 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 ਤੁਹਾਡਾ ਇੱਕ ਸਮੈਸਟਰ ਖਤਮ ਹੋ ਗਿਆ,
ਜਦੋਂ ਤੁਹਾਡਾ ਇੱਕ ਸਮੈਸਟਰ ਖਤਮ ਹੋ ਗਿਆ ਉਧਰੋਂ ਤੁਹਾਨੂੰ ਅੰਬੈਸੀ ਵੱਲੋਂ ਕਾਲ ਆਉਂਦੀ ਹੈ ਜੀ ਸਾਨੂੰ ਤੁਹਾਡੇ ਡਾਕੂਮੈਂਟੇਸ਼ਨ ਜਿਹੜੀ ਆ ਹੋਰ ਉਹ ਚਾਹੀਦੀ ਆ ਮੰਨ ਲਓ ਵੀ ਉਹ ਕਹਿੰਦੇ ਕਿ ਤੁਹਾਡਾ ਜੀ ਹੁਣ ਇੱਕ ਸਮੈਸਟਰ ਕੰਪਲੀਟ ਹੋ ਗਿਆ ਆ ਸਾਨੂੰ ਆਪਣੀਆਂ ਟਰਾਂਸਕ੍ਰਿਪਟ ਭੇਜ ਦਿਓ ਹੁਣ ਜੇ ਤਾਂ ਤੁਸੀਂ ਜੈਨੂਅਨ ਸਟੂਡੈਂਟ ਜੇ ਤਾਂ ਤੁਸੀਂ ਪੜ੍ਹ ਰਹੇ ਜੇ ਤੁਹਾਨੂੰ ਫਿਰ ਇਸ ਚੀਜ਼ ਦਾ ਕੋਈ ਡਰ ਨਹੀਂ ਕਿਉਂਕਿ ਮੈਨੂੰ ਲੱਗਦਾ ਹੈ ਕਿ ਵੀਜ਼ਾ ਅਪਰੂਵ ਹੋਣਗੇ ਜੇ ਤੁਸੀਂ ਪੜ੍ਹ ਹੀ ਨਹੀਂ ਰਹੇ ਤੁਸੀਂ ਆਪਣੀ ਫੀਸ ਵੀ ਪੇ ਕਰਤੀ ਸਾਰਾ ਕੁਛ ਕਰਤਾ ਤੁਸੀਂ ਫਸਟ ਸਮੈਸਟਰ 'ਚ ਫੇਲ ਹੋ ਗਏ ਫਿਰ ਮੈਨੂੰ ਨਹੀਂ ਲੱਗਦਾ ਕਿ ਸੈਕਿੰਡ ਸਟੇਜ ਨੂੰ ਤੁਸੀਂ ਪਾਸ ਕਰ ਸਕੋਗੇ ਕਿਉਂਕਿ ਫਿਰ ਉੱਥੇ ਵੀਜ਼ਾ ਆਫਿਸਰ ਨੇ ਇਹ ਕਹਿ ਦੇਣਾ ਹੈ ਕਿ ਤੁਸੀਂ ਬੋਨਾਫਾਈਡ ਸਟੂਡੈਂਟ ਨਹੀਂ ਜੇ ਤੁਹਾਡੇ ਕੋਲ ਫਸਟ ਸਮੈਸਟਰ ਹੀ ਕੰਪਲੀਟ ਨਹੀਂ ਹੋਇਆ ਸੋ ਮੈਂ ਤੁਹਾਨੂੰ ਵੀਜ਼ਾ ਨਹੀਂ ਦੇ ਸਕਦਾ ਸੋ ਇਹ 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 ਕਿੰਨਾ ਸਟੂਡੈਂਟ ਵਾਸਤੇ ਆ ਕਿੰਨਾ ਸਟੂਡੈਂਟ ਨੂੰ ਇਹਦੇ ਤੇ ਫੋਕਸ ਕਰਨਾ ਚਾਹੀਦਾ ਵਾ ਜਿਹੜੇ ਵਾਕਿਆ ਹੀ ਜਿਹੜੇ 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 ਮੰਨਦੇ ਆ ਕਿ ਹਾਂ ਉਹਨਾਂ ਨੇ ਸਟੱਡੀ ਕੰਪਲੀਟ ਕਰਨੀ ਆ ਉਹ ਪੜ੍ਹ ਸਕਦੇ ਆ ਬੋਨਾਫਾਈਡ ਸਟੂਡੈਂਟ ਹੈਗੇ ਆ ਮੇਰਾ ਇੱਕ ਸਵਾਲ ਹੈ ਇੱਥੇ ਐਕਚੁਅਲੀ ਮੇਰੇ ਮਨ 'ਚ ਇੱਕ ਕਿਉਰੀਓਸਿਟੀ ਹੈ ਕਿ ਬਹੁਤੇ ਸਟੂਡੈਂਟ ਇਸ ਤਰ੍ਹਾਂ ਦੇ ਹੈ ਜਿਨ੍ਹਾਂ ਨੂੰ ਪੜ੍ਹਾਈ ਦਾ ਜ਼ਿਆਦਾ ਚਸਕਾ ਨਹੀਂ ਹੈ ਪੜ੍ਹਾਈ ਦਾ ਇੰਟਰਸਟ ਨਹੀਂ ਹੈ ਉਹਨਾਂ ਨੂੰ ਇਹ ਕਿ ਵੀ ਕੈਨੇਡਾ ਅਸੀਂ ਧਰਤੀ 'ਤੇ ਪੈਰ ਰੱਖਣਾ ਹੈ ਅਗਰ ਉਹਨਾਂ ਨੂੰ ਅਸੀਂ ਜਿਹੜੇ ਯੂਨੀਵਰਸਿਟੀ ਫੋਰਸ ਕਰਨੀ ਕਿ ਵੀ ਤੁਸੀਂ ਔਨਲਾਈਨ ਪੜ੍ਹਾਈ ਕਰੋ ਕਿਆ ਉਹ ਵਾਕਈ ਔਨਲਾਈਨ ਪੜ੍ਹਾਈ ਕਰ ਸਕਣਗੇ ਜਾਂ ਕਰਨ ਦਾ ਇੰਟਰਸਟ ਹੈ ਜਾਂ ਔਨਲਾਈਨ ਪੜ੍ਹਾਈ ਕਰਨੀ ਹੈ ਕਿਸੇ ਹੋਰ ਦੂਸਰੇ ਸਟੂਡੈਂਟ ਨੂੰ ਬਿਠਾ ਦੇਣਗੇ ਵੀ ਤੂੰ ਕਰੀ ਚੱਲ ਮੈਂ ਆਪਣਾ ਕੁਛ ਹੋਰ ਕਰ ਰਿਹਾ ਦੇਰ ਇਜ਼ ਨੋ ਕੰਪਲਾਇੰਸ ਕਿ ਵੀ ਉਹ ਪੜ੍ਹਾਈ ਉਹ ਸਟੂਡੈਂਟ ਹੀ ਕਰ ਰਿਹਾ ਹੈ ਜਾਂ ਕੋਈ ਹੋਰ ਕਰ ਰਿਹਾ ਹੈ ਜਾਂ ਕੌਣ ਮਤਲਬ ਕਿ ਉਹ ਪੜ੍ਹਾਈ ਕਿੰਨੇ ਜੈਨੂਇਨਲੀ ਕਰਨਗੇ ਇਹਦੇ ਬਾਰੇ ਮੈਂ ਮੇਰਾ ਸ਼ਿਓਰਟੀ ਨਹੀਂ ਹੈ ਕਿ ਵੀ ਮੇਰੇ ਖਿਆਲ ਹੈ ਕਿ ਐਟਲੀਸਟ 10-20% ਸਟੂਡੈਂਟ ਹੈ ਜਿਹੜੇ ਪੜ੍ਹਾਈ ਨਹੀਂ ਕਰ ਸਕਣਗੇ ਫਿਰ ਕੀ ਹੋਏਗਾ ਉਹ ਸਰ ਹਰ ਫੀਲਡ ਦੇ ਵਿੱਚ ਇਸ ਤਰ੍ਹਾਂ ਦੇ ਕੁਛ ਲੋਕ ਹੁੰਦੇ ਆ ਜਿਹੜੇ ਸਿਸਟਮ ਨੂੰ ਅਬਿਊਜ਼ ਕਰਦੇ ਆ ਮਤਲਬ ਉਹਦੇ ਕਰਕੇ ਫਿਰ ਉਹ ਸਾਰਾ ਸਿਸਟਮ ਜਿਹੜਾ ਵਾ ਕੁਛ ਲੋਕਾਂ ਕਰਕੇ ਬੰਦ ਨਹੀਂ ਹੋ ਸਕਦਾ ਦੂਸਰੀ ਗੱਲ ਇਹ ਆ ਸਰ ਉਹੀ ਇਹ ਗੱਲ ਦਾ ਆਂਸਰ ਆਪਾਂ ਪਹਿਲਾਂ ਹੀ ਦਿੱਤਾ ਕਿ ਜਿਹੜੇ ਸਟੂਡੈਂਟਸ ਨੂੰ ਲੱਗਦਾ ਆ ਕਿ ਅਸੀਂ ਪੜ੍ਹ ਸਕਦੇ ਹਾਂ ਉਹੀ ਇਸ ਪ੍ਰੋਗਰਾਮ ਦੇ ਅੰਡਰ ਅਪਲਾਈ ਕਰਨ ਕਿਉਂਕਿ ਬਾਅਦ ਦੇ ਵਿੱਚ ਉਹਨਾਂ ਲਈ ਰਿਸਕ ਹੋ ਸਕਦਾ ਜੇ ਉਹ ਫੇਲ ਹੋ ਗਏ ਤੇ ਜੇ ਉਹ ਆਪਣੀਆਂ ਟਰਾਂਸਕ੍ਰਿਪਟ ਨਾ ਦੇ ਸਕੇ ਜੇ ਉਹਦੇ ਉੱਪਰ ਫੇਰ ਸ਼ੋਅ ਹੁੰਦਾ ਹੋਇਆ ਤੇ ਸ਼ਾਇਦ ਵੀਜ਼ਾ ਆਫਿਸਰ ਉਹਨਾਂ ਨੂੰ ਵੀਜ਼ਾ ਕਦੀ ਵੀ ਨਹੀਂ ਦੇਊਗਾ ਸਟੂਡੈਂਟ ਨੇ ਜਾਣਾ ਹੀ ਨਹੀਂ ਹੈ ਅਗਰ ਜੇ ਕੈਂਪਸ ਜਾਣਾ ਹੀ ਨਹੀਂ ਹੈ ਤੇ ਖਰਚਾ ਹੋਣਾ ਨਹੀਂ ਹੈ ਫਿਰ ਉਹਨਾਂ ਜੀ ਆਈ ਸੀ ਕਿਉਂ ਦੀ ਰਿਕੁਆਇਰਮੈਂਟ ਹੈ ਉਹਨੇ ਫਿਰ ਵੀ ਦੇਣ ਦੀ ਮੈਨੂੰ ਲੱਗਦਾ ਕਿ ਦੇਣ ਦੀ ਰਿਕੁਆਇਰਮੈਂਟ ਨਹੀਂ ਹੋਣੀ ਚਾਹੀਦੀ ਹੈ ਸਰ ਇਹੀ ਇਹ ਆਪਣੇ ਉਹ 2-3 ਕੁਐਸਚਨਸ ਆ ਜਿਹੜੇ ਤੁਹਾਡੇ ਮਾਈਂਡ 'ਚ ਵੀ ਆ ਸਾਰਿਆਂ ਦੇ ਮਾਈਂਡ 'ਚ ਆ ਇਹ ਵੇਖੋ ਹੁਣ ਜਿਹੜਾ ਅੱਜ ਦਾ ਮੈਸੇਜ ਆ ਉਹਦੇ ਵਿੱਚ ਉਹਨਾਂ ਨੇ ਲਿਖਤਾ ਹੈਵ ਦਾ ਅਵੇਲੇਬਲ ਫੰਡਸ ਆਪਣੀ ਹੋਮ ਕੰਟਰੀ ਚ ਰਹਿਣਾ ਤੇ ਉਹ ਆਪਣੇ ਘਰ ਤੋਂ ਆਪਣਾ ਖਰਚਾ ਚਲਾ ਰਿਹਾ ਹੈ ਉਹਦੇ ਵਿੱਚ ਉਹਨੇ ਕੈਨੇਡਾ ਚ ਪੈਸੇ ਦੇਣ ਦਾ ਕੋਈ ਲੌਜਿਕ ਬਣਦਾ ਨਹੀਂ ਹੈ ਜੀ ਇਹੀ ਤੇ ਡਰਾਮਾ ਹੈ ਜਿਹੜੇ ਬਾਰੇ ਮੈਂ ਕੱਲ ਵੀ ਗੱਲ ਕਰ ਚੁੱਕਿਆ ਕਿ GIC ਮਤਲਬ ਕਿ $10,000 ਐਵਰੀ ਸਟੂਡੈਂਟ ਜੇ ਅਗਰ ਲੱਖ ਸਟੂਡੈਂਟ ਵੀ ਹੈ ਤੁਸੀਂ ਮਲਟੀਪਲਾਈ ਕਰ ਲਓ ਦਿਸ ਇਜ਼ ਗੋਇੰਗ ਟੂ ਬੀ ਕਲੋਜ਼ ਟੂ $5 billion ਰਾਈਟ ਹੇਅਰ ਨਹੀਂ ਸਰ ਉਹਦੇ 'ਚ ਇਹੀ ਹੈ ਨਾ ਕਿ ਇਹ ਅਜੇ ਇਹੀ ਅਜੇ ਆਪਾਂ ਨੂੰ ਕਾਹਲੀ ਨਹੀਂ ਕਰਨੀ ਚਾਹੀਦੀ ਕੋਈ ਵੀ ਅਪਲਾਈ ਨਾ ਕਰੋ ਅਜੇ 4-5 ਦਿਨ ਵੇਟ ਕਰੋ ਕੈਨੇਡੀਅਨ ਗਵਰਨਮੈਂਟ ਸ਼ਾਇਦ ਇਹਦੇ ਉੱਪਰ ਵੀ ਕੋਈ ਅਪਡੇਟ ਦਊਗੀ ਕਿ ਉਹਨਾਂ ਨੂੰ GIC ਹਾਂ ਇੱਕ ਗੱਲ ਤਾਂ ਕਲੀਅਰ ਆ ਜਦੋਂ ਤੁਹਾਡੀ ਫਾਈਲ ਜਦੋਂ ਤੁਹਾਡਾ ਜਿਹੜੀ ਫਾਈਲ ਆ ਸੈਕਿੰਡ ਸਟੇਜ 'ਤੇ ਪਹੁੰਚਦੀ ਆ ਉਦੋਂ ਦਾ ਤੁਹਾਨੂੰ GIC ਉਹਦਾ ਤੁਹਾਨੂੰ ਫਿਰ ਪੇ ਕਰਨੀ ਹੀ ਪਊਗੀ ਉਹਦਾ ਤੇ ਲੌਜਿਕ ਬਣਦਾ ਆ ਕਿ ਹਾਂ ਹੁਣ ਤੁਸੀਂ ਕੈਨੇਡਾ ਜਾਣਾ ਆ ਹੁਣ ਦੱਸੋ ਵੀ ਤੁਹਾਡੇ ਕੋਲ ਫੰਡਸ ਹੈਗੇ GIC ਦੇ ਉਸ ਟਾਈਮ ਤਾਂ ਇਹ ਜ਼ਰੂਰੀ ਆ ਬਟ ਜਿਹੜੀ ਫਸਟ ਸਟੇਜ ਆ ਉਹਦੇ ਵਿੱਚ GIC ਦਾ ਕੋਈ ਲੌਜਿਕ ਨਹੀਂ ਬਣਦਾ ਕਿ ਉਹ ਹੋਣੀ ਚਾਹੀਦੀ ਕਿਉਂਕਿ ਆਲਰੇਡੀ ਜਿਹੜਾ ਸਟੂਡੈਂਟ ਆ ਆਪਣੀ ਹੋਮ ਕੰਟਰੀ ਦੇ ਵਿੱਚ ਆਪਣੀ ਫੈਮਿਲੀ 'ਚ ਬੈਠਾ ਹੈ ਉੱਥੇ ਉਹਦੇ ਖਰਚੇ ਦੇ ਨਾਲ ਕੈਨੇਡੀਅਨ ਗਵਰਨਮੈਂਟ ਨੂੰ ਕੋਈ ਮਤਲਬ ਨਹੀਂ ਹੋਣਾ ਚਾਹੀਦਾ ਹਾਂ ਜਦੋਂ ਸੈਕਿੰਡ ਸਟੇਜ 'ਤੇ ਪਹੁੰਚਦਾ ਹੈ ਉਦੋਂ GIC ਦੀ ਜੇ ਗੱਲ ਕਰਦੇ ਤਾਂ ਫਿਰ ਠੀਕ ਆ ਫਿਰ ਤਾਂ ਉਹ ਤਾਂ ਜ਼ਰੂਰੀ ਆ ਕਿ ਹਾਂ ਹਰ ਕਿਸੇ ਨੂੰ GIC ਪੇ ਕਰਨੀ ਚਾਹੀਦੀ ਆ ਇੱਕ ਚੀਜ਼ ਤੁਹਾਨੂੰ ਮੈਂ ਸ਼ਾਇਦ ਤੁਸੀਂ ਸੁਣੀ ਹੋਏਗੀ ਜਾਂ ਮਹਿਸੂਸ ਕਰ ਰਹੇ ਹੋਗੇ ਤੁਹਾਨੂੰ ਦੇਖਿਆ ਹੋਗਾ ਕਿ ਕਿਉਂਕਿ ਕਰੋਨਾ ਵਾਇਰਸ ਕਰਕੇ ਇਕਨੋਮੀ ਡਾਊਨ ਹੈ ਯੂਨੀਵਰਸਿਟੀਜ਼ ਨੂੰ ਕਮਾਈ ਨਹੀਂ ਹੋ ਰਹੀ ਹੈ ਯੂਨੀਵਰਸਿਟੀਜ਼ ਦੇ ਫੀਸ ਟਿਊਸ਼ਨ ਫੀਸ ਇਨਕਰੀਜ਼ ਹੋ ਗਈ ਹੈ ਤੁਸੀਂ ਸੁਣਿਆ ਦੇਖੋ ਮੈਂ ਤੁਹਾਨੂੰ ਇੱਕ ਆਰਟੀਕਲ ਵੀ ਦਿਖਾ ਰਿਹਾ ਲੇਕਹੈਡ ਯੂਨੀਵਰਸਿਟੀ ਯੂਨੀਵਰਸਿਟੀ ਆਫ ਗੈਲਫ ਯੂਨੀਵਰਸਿਟੀ ਆਫ ਕੈਲਗਰੀ 10-10% ਟਿਊਸ਼ਨ ਫੀਸ ਵਿੱਚ ਦੇਖੋ ਬੜੋਤਰੀ ਹੋ ਗਈ ਹੈ ਸਾਰੀ ਟਿਊਸ਼ਨ ਫੀਸ ਹੈਜ਼ ਇਨਕਰੀਜ਼ ਟੂ 10% ਈਚ ਐਂਡ ਆਈ ਐਮ ਸ਼ੋਰ ਕਿ ਬਹੁਤ ਸਾਰੇ ਕਾਲਜਿਸ ਹੈ ਜਿਨ੍ਹਾਂ ਨੇ ਆਪਣੀ ਫੀਸ ਚੱਕਤੀ ਹੋਣੀ ਕਿ ਵੀ ਹਾਂ ਵੀ ਸਾਡੇ ਕੋਲ ਹੁਣ ਸਟੂਡੈਂਟ ਪਾਪੂਲੇਸ਼ਨ 'ਤੇ ਆ ਨਹੀਂ ਰਹੀ ਟਿਊਸ਼ਨ ਰੈਵਨਿਊ ਡਾਊਨ ਹੈ ਜੋ ਵੀ ਆ ਰਿਹਾ ਉਹਨਾਂ ਤੋਂ ਜ਼ਿਆਦਾ ਫੀਸ ਅਪਲਾਈ ਕਰੋ ਅਤੇ ਕਈ ਸਟੂਡੈਂਟਾਂ ਦੇ ਜਿਹੜੇ ਮੈਂ ਉਹਦੇ ਬਾਰੇ ਵੀਡੀਓ 'ਚ ਵੀ ਕਿਹਾ ਸੀ ਕਿ ਪਿਛਲੇ ਹਫ਼ਤੇ ਕਿ ਜਿਹੜੇ ਅਮੈਰੀਕਾ ਦੇ ਕਈ ਸਟੂਡੈਂਟਸ ਹੈ ਜਿਹੜੇ ਗਰੁੱਪ ਹੈ ਉਹਨਾਂ ਨੇ
ਅਮਰੀਕਨ ਯੂਨੀਵਰਸਿਟੀ ਅਮਰੀਕਨ ਕਾਲਜ ਦੇ ਅਗੇਂਸਟ ਮੁਕੱਦਮਾ ਵੀ ਫਾਈਲ ਕੀਤਾ ਸੀ ਕਿ ਵੀ ਅਸੀਂ ਤਾਂ ਆਨਲਾਈਨ ਪੜ੍ਹਾਈ ਕਰਨ ਦੇ ਅਤੇ ਤੁਸੀਂ ਫੀਸ ਕਾਹਤੋਂ ਲੈ ਲਈ ਸਾਡੇ ਤੋਂ ਅਤੇ ਉਹਨਾਂ ਨੇ ਫੀਸ ਵਾਪਸ ਰਿਫੰਡ ਦੀ ਕੀਤੀ ਅਤੇ ਕਾਲਜਿਸ ਤੇ ਦੇਖੋ ਇੱਕ ਤੁਹਾਨੂੰ ਮੈਂ ਦਿਖਾਉਣਾ ਇੱਕ ਐਕਚੁਅਲੀ ਇੱਧਰ ਵੀ ਹੈ ਇੱਕ ਦਿਸ ਇਜ਼ ਫੋਰ ਵੈਸਟਰਨ ਯੂਨੀਵਰਸਿਟੀ ਇੱਕ ਵੈਸਟਰਨ ਯੂਨੀਵਰਸਿਟੀ ਵੀ ਇੱਕ ਆਨਲਾਈਨ ਪਟੀਸ਼ਨ ਚੱਲ ਰਹੀ ਹੈ ਕਿ ਬਈ ਤੁਸੀਂ ਦੇਖ ਰਹੇ ਹੋ ਤੁਸੀਂ ਸਕਰੀਨ 'ਤੇ $4,000 ਦੇਖੋ ਵੈਸਟਰਨ ਯੂਨੀਵਰਸਿਟੀ $4,000 ਅਤੇ ਇਹਨਾਂ ਨੇ ਕਾਨਵੀ ਗੁਪਤਾ ਇੱਕ ਸਟੂਡੈਂਟ ਹੈ ਉੱਥੇ ਦੀ ਉਹਨਾਂ ਨੇ ਪਟੀਸ਼ਨ ਕੀਤੀ ਕਿ ਵੀ ਤੁਸੀਂ ਇਹ ਮਨਾ ਕਰੋ ਆਈ ਵਾਂਟ ਟੂ ਸ਼ੋਅ ਯੂ ਸਮਥਿੰਗ ਐਲਸ ਆਲਸੋ ਕਿ ਕਾਲਜਿਸ ਯੂਨੀਵਰਸਿਟੀ ਦੀ ਜਸਟੀਫਿਕੇਸ਼ਨ ਕੀ ਹੈ ਉਹਨਾਂ ਨੇ ਕਿਹਾ ਹੈ ਕਿ ਵੀ ਸਾਡੇ 'ਤੇ ਖਰਚਾ ਬਹੁਤ ਹੋ ਚੁੱਕਿਆ ਹੈ ਅਸੀਂ ਤਾਂ ਤੁਸੀਂ ਆਨਲਾਈਨ ਕਰੋ ਜਾਂ ਨਾ ਕਰੋ ਸਾਡੇ ਲਾਇਬ੍ਰੇਰੀ 'ਤੇ ਖਰਚਾ ਹੋ ਗਿਆ ਸਾਡੇ ਪ੍ਰੋਫੈਸਰ ਦੀ ਸੈਲਰੀ ਦਾ ਖਰਚਾ ਹੋ ਚੁੱਕਿਆ ਹੈ ਤੁਹਾਨੂੰ ਮੈਂ ਦਿਖਾਉਣਾ ਕਿੱਥੇ ਐਕਚੁਅਲੀ ਇੱਧਰ ਦੇਖਿਆ ਸੀ ਕੁਛ ਆਹ ਦੇਖੋ ਕੋਈ ਫੀਸ ਨਹੀਂ ਦਿੱਤੀ ਜਾਏਗੀ ਕਿਉਂਕਿ ਤੁਹਾਡੇ ਜਿਹੜੇ ਆਨਲਾਈਨ ਸਟੂਡੈਂਟ ਪੜ੍ਹਾਈ ਕਰ ਰਹੇ ਹੈ ਈਵਨ ਕੈਨੇਡਾ ਐਕਸੈਸ ਟੂ ਲਾਇਬ੍ਰੇਰੀ ਔਨ ਔਨ ਕੈਂਪਸ ਐਮਿਨਿਟੀਜ਼ ਇਹੀ ਜਸਟੀਫਾਈ ਕਰ ਰਹੇ ਹਾਂ ਕਿ ਵੀ ਤੁਸੀਂ ਫੀਸ ਅਸੀਂ ਇਨਕਰੀਜ਼ ਕਰਾਂਗੇ ਸੋ ਇਹ ਵੀ ਬੜਾ ਖਿਆਲ ਰੱਖਣ ਵਾਲਾ ਚੀਜ਼ ਹੈ ਕਿ ਵੀ ਦੇਖੋ ਕਾਲਜਿਸ ਯੂਨੀਵਰਸਿਟੀਜ਼ ਕਿੰਨੇ ਡਿਪੈਂਡੈਂਟ ਹੈ ਸਟੂਡੈਂਟਾਂ 'ਤੇ ਕਿ ਉਹਨਾਂ ਦੇ ਬਗੈਰ ਗੁਜ਼ਾਰਾ ਚੱਲਣਾ ਨਹੀਂ ਮੈਂ ਇੱਕ ਦਰਖਾਸਤ ਲੋਕਾਂ ਨੂੰ ਇਹ ਵੀ ਕੀਤੀ ਸੀ ਕਿ ਵੀ ਤੁਸੀਂ ਅਗਰ ਜੇ ਐਡਮਿਸ਼ਨ ਲੈ ਰਹੇ ਹੋ ਐਡਮਿਸ਼ਨ ਤੁਹਾਨੂੰ ਜੇ ਮਿਲਦਾ ਹੈ ਤੁਸੀਂ ਡਿਪੋਜ਼ਿਟ ਪੇ ਕਰਦੇ ਹੋ $100-$200 $300 $400 ਉਹਦੇ ਬਾਅਦ ਤੁਸੀਂ ਉਹਨਾਂ ਨੂੰ ਈਮੇਲ ਜ਼ਰੂਰ ਲਿਖੋ ਕਿ ਬਾਈ ਥੈਂਕ ਯੂ ਵੈਰੀ ਮੱਚ ਤੁਸੀਂ ਇੱਕ ਸਾਨੂੰ ਐਡਮਿਸ਼ਨ ਦਿੱਤਾ ਲੇਕਿਨ ਅਸੀਂ ਫੀਸ ਪੂਰੀ ਨਹੀਂ ਪੇ ਕਰਨੀ ਜੇ ਤੁਸੀਂ ਡਿਸਕਾਊਂਟ ਦੇ ਸਕਦੇ ਹੋ ਤਾਂ ਦੇ ਦਿਓ ਮਿਨੀਮਮ 10% ਡਿਸਕਾਊਂਟ ਦਿਓ ਕਈ ਯੂਨੀਵਰਸਿਟੀਜ਼ ਹੈ ਅਮਰੀਕਾ ਦੀ ਜਿਹਨਾਂ ਨੇ 15% ਡਿਸਕਾਊਂਟ ਦਿੱਤਾ ਹੈ ਡੈਟ ਮੀਨਸ ਕਿ ਅਗਰ $20,000 ਪਰ ਈਅਰ ਦੀ ਫੀਸ ਹੈ ਡੈਟ ਮੀਨਸ ਦੇ ਵੋ ਗਿਵਨ $3,000 ਆਫ ਟਾਊਨ ਉਹਨਾਂ ਦਾ ਖਰਚਾ ਹੋ ਗਿਆ ਦਿਸ ਇਜ਼ ਸਮਥਿੰਗ ਕਿ ਜ਼ਰੂਰ ਸਟੂਡੈਂਟ ਅਗਰ ਸ਼ਾਇਦ ਇਸ ਗੱਲ ਤੋਂ ਅਗਰ ਸੁਣ ਕੇ ਇਹਦਾ ਲਾਹਾ ਲੈ ਸਕਦੇ ਹੈ ਕੁਝ ਆਪਣਾ ਪੈਸੇ ਸੇਵਿੰਗ ਕਰ ਸਕਦੇ ਹੈ ਆਪਣੀ ਗੱਲ ਚੱਲ ਹੀ ਰਹੀ ਹੈ ਕੁਛ ਕਾਲਜਿਸ ਜਾਂ ਯੂਨੀਵਰਸਿਟੀਜ਼ ਦੇ ਨਾਲ ਉਹਦੇ ਤੇ ਵੀ ਥੋੜਾ ਜਿਹਾ ਉਹਨਾਂ ਦੀ ਕਲੈਰਿਟੀ ਆਉਣੀ ਚਾਹੀਦੀ ਹੈ ਕੀ ਉਹ ਫੀਸ ਜਿਹੜੀ ਆ ਉਹ ਰੀਫੰਡ ਕਰਨਗੇ ਕਿਉਂਕਿ ਅੱਜ ਤੋਂ 1-1.5 ਮਹੀਨੇ ਪਹਿਲਾਂ ਜਿਹੜਾ ਯਾਰਕਵਿਲੇ ਯੂਨੀਵਰਸਿਟੀ ਜਾਂ ਕੁਛ ਹੋਰ ਇੰਸਟੀਚਿਊਟ ਸੀ ਜਿਨ੍ਹਾਂ ਨੇ ਇਹ ਕਹਿ ਦਿੱਤਾ ਸੀ ਕਿ ਤੁਹਾਡੇ ਕੋਲ ਵੀਜ਼ਾ ਨਹੀਂ ਹੈ ਤੁਸੀਂ ਆਪਣੀ ਸਟੱਡੀ ਸਟਾਰਟ ਕਰੋ ਜੇ ਕੱਲ੍ਹ ਨੂੰ ਤੁਹਾਨੂੰ ਵੀਜ਼ਾ ਨਹੀਂ ਮਿਲਦਾ ਸੀ $300 ਸਮਥਿੰਗ ਇਹਦੇ ਕਰੀਬ ਅਸੀਂ ਉਹ ਜਿਹੜੇ ਆ ਉਹ ਡਿਡਕਟ ਕਰਾਂਗੇ ਬਾਕੀ ਤੁਹਾਡੀ ਫੁੱਲ ਫੀਸ ਤੁਹਾਨੂੰ ਵਾਪਸ ਦੇ ਦਿੱਤੀ ਜਾਊਗੀ ਸੋ ਹੁਣ ਇਹ ਸਾਰੇ ਕਾਲਜਿਸ ਜਾਂ ਯੂਨੀਵਰਸਿਟੀਜ਼ ਇਸ ਫਾਰਮੂਲਾ ਤੇ ਕੰਮ ਕਰਦੇ ਆ ਜਾਂ ਕੈਨੇਡੀਅਨ ਗਵਰਨਮੈਂਟ ਵੀ ਇਹਦੇ ਤੇ ਕੀ ਕਲੈਰਿਟੀ ਦਿੰਦੀ ਆ ਇਹ ਆਉਣ ਵਾਲੇ ਕੁਛ ਦਿਨਾਂ ਦੇ ਵਿੱਚ ਪਤਾ ਲੱਗ ਜਾਏਗਾ ਕੀ ਜੇ ਤੁਹਾਡਾ ਵੀਜ਼ਾ ਰਿਫਿਊਜ਼ ਹੁੰਦਾ ਆ ਸੈਕਿੰਡ ਸਟੇਜ ਤੇ ਜਾ ਕੇ ਤੇ ਜਿਹੜੀ ਜਿਹੜੀ ਤੁਸੀਂ ਸਟੱਡੀ ਕਰ ਲਈ ਆ ਜਿਹੜੀ ਇੱਕ ਜਾਂ 2 semester ਤੁਸੀਂ ਕੰਪਲੀਟ ਕਰ ਲਿਆ ਕੀ ਉਹਦੀ ਫੀਸ ਫਿਰ ਤੁਹਾਨੂੰ ਰੀਫੰਡ ਕੀਤੀ ਜਾਊਗੀ ਕਿਉਂਕਿ ਜੇ ਕੋਰਸ ਕੰਪਲੀਟ ਨਹੀਂ ਹੋਇਆ ਤੇ ਫਿਰ ਜੇ ਵੀਜ਼ਾ ਨਹੀਂ ਮਿਲਦਾ ਫਿਰ ਉਹਦੀ ਜਿਹੜੀ ਫੀਸ ਆ ਉਹ ਰੀਫੰਡ ਹੋਣੀ ਚਾਹੀਦੀ ਉਹਦੇ ਚ ਸਟੂਡੈਂਟ ਦੀ ਫਿਰ ਕੋਈ ਗਲਤੀ ਨਹੀਂ ਆ ਮੇਰਾ ਮੇਰੇ ਮਨ 'ਚ ਇੱਕ ਇੱਕ ਹੋਰ ਵੀ ਚੀਜ਼ ਹੈ ਜਿਹਦੇ ਬਾਰੇ ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਸਪੋਜ਼ ਅਗਰ 1 ਸਾਲ ਦਾ ਡਿਪਲੋਮਾ ਕਰਨ ਕੋਈ ਜਾ ਰਿਹਾ ਸਪੋਜ਼ 1 ਸਾਲ ਦਾ ਡਿਪਲੋਮਾ ਕਰਨ ਕੋਈ ਜਾ ਰਿਹਾ ਸਟਾਰਟਿੰਗ ਫਰੋਮ ਸੈਪਟੈਂਬਰ ਸੋ ਦੈਟ ਮੀਨਸ ਸੈਪਟੈਂਬਰ ਅਕਤੂਬਰ ਨਵੰਬਰ ਡਿਸੰਬਰ ਜਨਵਰੀ ਫਰਵਰੀ ਮਾਰਚ ਅਪ੍ਰੈਲ ਤੱਕ ਉਹਦਾ ਖਤਮ ਹੋ ਸਕਦਾ 8 months ਦੀ ਫੁੱਲ ਟਾਈਮ ਸਟੱਡੀ ਜੇ ਅਗਰ ਬਾਈ ਚਾਂਸ ਅਗਰ ਕੋਰੋਨਾ ਵਾਇਰਸ ਅਗਰ ਜੇ ਠੀਕ ਨਹੀਂ ਹੋਇਆ ਨਹੀਂ ਖੁੱਲੀ ਤਾਂ ਉਸ ਆਨਲਾਈਨ ਸਟੱਡੀ ਦੀ ਆਨਲਾਈਨ ਡਿਪਲੋਮਾ ਦੀ ਵੈਲਿਊ ਕੀ ਰਹੇਗੀ ਕੈਨੇਡੀਅਨ ਮਾਰਕੀਟ ਦੀ ਸਰ ਕਿਉਂਕਿ ਉਹ ਇਹਦੇ ਤੋਂ ਹੀ ਕਲੀਅਰ ਆ ਕਿ ਜਿਹੜਾ ਜਿਹੜੇ ਕਿਸੇ ਵੀ ਸਟੂਡੈਂਟ ਨੇ ਜੇ ਉਹ ਕੋਈ ਵੀ ਡਿਪਲੋਮਾ ਕੋਰਸ ਜਾਂ ਕੋਈ ਵੀ ਸਟੱਡੀ ਇੱਥੇ ਸਟਾਰਟ ਕਰਨੀ ਆ ਉਹ 50% ਹੀ ਆਪਣੀ ਕੰਟਰੀ 'ਚ ਕਰੂਗਾ ਹੋਮ ਕੰਟਰੀ 'ਚ ਜਿਹੜੀ 50% ਰਹਿ ਜਾਂਦੀ ਆ ਉਹ ਫਿਰ ਉਹਨੂੰ ਕੈਨੇਡਾ ਹੀ ਕਰਨੀ ਪੈਣੀ ਆ ਕਿਉਂਕਿ ਉਹਨੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਲਈ ਐਲੀਜੀਬਲ ਹੋਣਾ ਆ ਤੇ ਫਿਰ ਉਹ ਉਸ ਚੀਜ਼ ਦਾ ਵੇਟ ਕਰ ਇਹਦੇ ਤੇ ਸਿਰਫ ਇਹ ਵੀ ਸ਼ਾਇਦ ਕਲੀਅਰ ਹੋਣੀ ਹੈ ਜੇ ਚਾਹੀਦੀ ਹੈ ਗੱਲ ਵੈਸੇ ਤਾਂ ਮੈਨੂੰ ਇਹੀ ਲੱਗਦਾ ਕਿ ਉਹਦੇ 'ਚ ਫਿਰ ਉਹਨੂੰ ਡਰੋਪਸ ਦਊਗੀ ਅਫੀਸ਼ੀਅਲ ਡਰੋਪਸ ਮਿਲਣਗੇ ਕਿ ਤੁਸੀਂ ਡਰੋਪ ਲੈਂਦੇ ਜਾਓ ਅਫੀਸ਼ੀਅਲ ਡਰੋਪ ਕਾਲਜ ਜਾਂ ਯੂਨੀਵਰਸਿਟੀ ਵੱਲੋਂ ਕਿ ਜਿਸ ਟਾਈਮ ਫਿਰ ਹਾਲਾਤ ਸੁਧਰਦੇ ਆ ਫਿਰ ਸਟੂਡੈਂਟ ਕੈਨੇਡਾ 'ਚ ਐਂਟਰ ਹੋਵੇ ਤੇ ਇੱਥੇ ਆ ਕੇ ਉਹ ਆਪਣੀ ਸਟੱਡੀ ਜਿਹੜੀ ਆ 50% ਰਹਿ ਜਾਂਦੀ ਉਹ ਕੰਟੀਨਿਊ ਮੰਨ ਲਓ ਕਿਸੇ ਦਾ 8 ਮਹੀਨੇ ਦਾ ਡਿਪਲੋਮਾ ਆ ਉਹ 4 ਮਹੀਨੇ ਦਾ ਕਰੂਗਾ ਇੰਡੀਆ 'ਚ ਉਸ ਤੋਂ ਬਾਅਦ 'ਚ ਉਹਨੂੰ ਰੈਗੂਲਰ ਡਰੋਪ ਸ਼ਾਇਦ ਮਿਲਣੇ ਸਟਾਰਟ ਹੋ ਜਾਣਗੇ ਅਫੀਸ਼ੀਅਲ ਡਰੋਪ ਹੋਣਗੇ ਤੇ ਉਹ ਮਿਲਣੇ ਸ਼ੁਰੂ ਹੋ ਜਾਣਗੇ ਵੀ ਜਦੋਂ ਤੱਕ ਤੂੰ ਕੈਨੇਡਾ ਨਹੀਂ ਆ ਜਾਂਦਾ ਤੇਰੇ ਅਫੀਸ਼ੀਅਲ ਡਰੋਪਸ ਜਿਹੜੇ ਆ ਉਹ ਕੰਟੀਨਿਊ ਹੀ ਰਹਿਣਗੇ 2 ਡਰੋਪ ਜਾਂ 1 ਡਰੋਪ ਜਾਂ 3 ਡਰੋਪ ਤੇ ਫਿਰ ਜਦੋਂ ਕੈਨੇਡਾ ਆ ਕੇ ਉਹ ਆਪਣੀ ਸਟੱਡੀ ਰੈਗੂਲਰ ਸਟਾਰਟ ਕਰਕੇ ਬਾਕੀ ਦਾ 50% ਕੰਪਲੀਟ ਕਰ ਲੈਂਦਾ ਤੇ ਉਹ ਜਿਹੜਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੀ ਐਲੀਜੀਬਲ ਹੋ ਜੂ ਸਰ ਜੇ ਤਾਂ ਇਹ ਪ੍ਰੋਗਰਾਮ ਸਕਸੈਸਫੁਲ ਹੋ ਜਾਂਦਾ ਆ ਤੇ ਇਹ ਗੋਲਡਨ ਚਾਂਸ ਆ ਸਟੂਡੈਂਟਸ ਵਾਸਤੇ ਕੀ ਉਹ ਆ ਕੇ ਕੈਨੇਡਾ 'ਚ ਵੱਸ ਵੀ ਸਕਦੇ ਆ ਰਹਿ ਵੀ ਸਕਦੇ ਆ ਤੇ ਆਪਣਾ ਖਰਚਾ ਵੀ ਬਚਾ ਸਕਦੇ ਕਿ ਉਹ ਆਪਣੀ ਸਟੱਡੀ ਆਪਣੀ ਇੰਡੀਆ ਤੋਂ ਹੀ ਪੂਰੀ ਕਰ ਲੈਣ ਜਾਂ ਕਿਸੇ ਵੀ ਜਿਹੜੀ ਉਹਨਾਂ ਦੀ ਹੋਮ ਕੰਟਰੀ ਪਲੱਸ
ਇਸ ਟਾਈਮ ਇਹ ਤੇ ਜੋ ਇਹਨਾਂ ਦੇ ਕੋਲ ਕਿਉਂਕਿ 21 ਬਿਲੀਅਨ ਰੈਵਨਿਊ ਦੀ ਗੱਲ ਕਰਦੇ ਆ ਹਰ ਵਾਰ ਜਦੋਂ ਵੀ ਇਹ ਗੱਲ ਕਰਦੇ ਆ ਇਹ 2018 ਦੇ ਜਿਹੜੇ ਸਟੈਟਸ ਆ ਫਿਗਰਸ ਆ ਜਿਹੜੀਆਂ 21 ਬਿਲੀਅਨ ਦੀਆਂ ਉਸ ਤੋਂ ਬਾਅਦ ਚ ਕਿੰਨੀਆਂ ਇਨਕਰੀਜ਼ ਹੋਈਆਂ ਹੋਣਗੀਆਂ ਉਹ ਸ਼ਾਇਦ ਅਜੇ ਸ਼ਾਇਦ ਇਹਨਾਂ ਨੂੰ ਵੀ ਨਹੀਂ ਪਤਾ ਕਿਉਂਕਿ ਜਦੋਂ ਵੀ ਜ਼ਿਕਰ ਕਰਦੇ ਆ ਉਸੇ ਦੀ ਗੱਲ ਕਰਦੇ 21 ਬਿਲੀਅਨ ਦੀ करीब करीब उस तरह है ना कि जिस तरह अगर 6 लाख स्टूडेंट भी है साल का तो एक स्टूडेंट का बंदा एटलीस्ट 30,000 डॉलर से हम मैं पिछले दिन ही मैं वो आंकड़ा दिता एक्चुअली 6.5 लाख स्टूडेंट है सो 6.5 लाख मल्टीप्लाई कर लो तुसी 30,000 नाल करीब करीब 20 बिलियन 21 बिलियन नो टच कर नहीं नहीं इधर तो ही ये भी चीज देखो ना कि जेडी 20,000 के करीब फीस होगी 10,000 जो हो गया वो हो गया जीआईसी 30,000 बन गया जेडी वो फीस है 15 ਤੋਂ ਲੈ ਕੇ 20,000 ਤੱਕ ਉਹ ਸਿਰਫ 1 ਸਾਲ ਦੀ ਫੀਸ ਆ ਹੁਣ ਜਿਹੜੇ ਸਟੂਡੈਂਟ 2 ਸਾਲ 3 ਸਾਲ 4 ਸਾਲ ਦੀ ਸਟੱਡੀ ਕਰ ਰਹੇ ਆ ਉਹ ਫੀਸ ਨੂੰ ਵੀ ਕਾਊਂਟ ਕਰਨ ਕਿਉਂਕਿ ਉਹਨਾਂ ਚੋਂ ਮੋਸਟਲੀ ਸਟੂਡੈਂਟ ਜਿਹੜੇ ਆ ਉਹ ਇੰਡੀਆ ਤੋਂ ਪੈਸਾ ਮੰਗਵਾਉਂਦੇ ਸਾਰੇ ਇੱਥੇ ਕਮਾ ਕੇ ਇੱਥੇ ਫੀਸ ਤਾਰਨੀ ਜਿਹੜੀ ਆ ਉਹ ਪੋਸੀਬਲ ਨਹੀਂ ਆ ਉਹ ਆਂਕੜਾ ਅਗਲੇ ਸਾਲ 'ਚ ਆਏਗਾ ਆਪਾਂ ਗੱਲ ਕਰ ਰਹੇ ਹਾਂ ਕਿ ਹਰੇਕ ਸਾਲ ਐਵਰੀ ਈਅਰ 21 ਬਿਲੀਅਨ ਪਲੱਸ 21 ਬਿਲੀਅਨ ਭਾਵੇਂ 올ਡ ਸਟੂਡੈਂਟ ਹੋ ਨਿਊ ਸਟੂਡੈਂਟ ਹੋ ਐਵਰੀ ਈਅਰ पढ़ाई कर रहा है अगर वो पार्ट टाइम भी जॉब करके कर रहा है कुछ जो भी कुछ कंट्रीब्यूट कर रहा है अपनी पढ़ाई नु या थोड़ा बहुत मंगा के यूनिवर्सिटी ने तो फायदा हो रहा है ना इकोनॉमी में फ्रेश फंड्स जेडे ना वो जुड़ रहे हैं क्योंकि या तो कम करके आ रहे हैं या मंगा के आ रहे हैं नहीं so, मैं कह रहा ना कि सर वो चीजें जेडियां वो जेडे ये डायरेक्ट फंड आ गए वो तो ठीक है वो काउंट हो गए जेडे इनडायरेक्टली इनदा दे जेड़ा पैसा आ रहा है बाहरों जेडे मनी आ रही है लिक्विड मनी भी आ रही मान लो कोई स्टूडेंट आ गया हुण वो कल्ली फीस तो इन्हां नूं कमाई नहीं है स्टूडेंट आके इत्थे काम करदा जीएसटी पे करदा है वो सारा कुछ पे करदा वो भी इन्हां नूं इनकम आ प्लस उहदे पेरेंट्स आउंदे आ उहदे रिश्तेदार आउंदे उहनूं मिलण वास्ते वो एयर कैनेडा की टिकट लैंदे आ वो भी इन्हां नूं इनकम आ जे वो आउंदे आ 2,000-4,000 डॉलर इत्थे स्पेंड करके जांदे आ वो भी इन्हां दी इनकम आ इनकम हुण इत्थे आपां गल करदी कि स्टूडेंट कैनेडा लई क्यों जरूरी आ अमेरिका धक्के दे रहा आस्ट्रेलिया धक्के दे रहा कैनेडा लई क्यों जरूरी आ कैनेडा दी जिहड़ी इन्हां दी गवर्नमेंट दी स्टैट्स आ वी 9 मिलियन लोक जिहड़े आ अगले 10 साल दे विच रिटायर हो रहे आ इन्हां दी पॉपुलेशन किन्नी आ 3,81,00,000 3,71,00,000 सॉरी इहदे करीब आ 36 मिलियन हां जी हुण उहदे चों 90,00,000 लोग जिहड़े आ रिटायर हो गए हुण इत्थे इंडिया वाला सिस्टम ते है नहीं कि बंदा रिटायर हो गया मतलब जे गवर्नमेंट कर गवर्नमेंट जॉब करदा तां ही उहनूं उहदी जिहड़ी आ पेंशन मिलनी है इत्थे ते तुसीं जो भी काम करदे तुहानूं गवर्नमेंट ने जिहड़ी उह पेंशन देनी ही देनी आ ते उह इहनां दे मिनिस्टर ने खुद कहा सी इक ने कि असीं उह पेंशन कित्थों देनी जे साडे कोल टैक्स पेयर ना होणगे और उह टैक्स पेयर की इत्थों दे ते पॉपुलेशन इन्नी हो नहीं रही जिहड़ी इत्थों दे जिहड़े इत्थों दे रहण वाले आ जिहड़े इत्थों दे नेटिव हुण उह स्टूडेंट आ रहे आ जां उह बाहरों इमीग्रेंट्स आ रहे आ उह इत्थे वस रहे आ कि उह कहिंदे सानूं उह लोक चाहीदे जिहड़े सानूं 40 साल तक नागरिक बनते काम करते अपनी भी जिहड़ी खुशहाली आउंदी है कैनेडा की खुशहाली भी आउंदी कैनेडा नूं टैक्स पे करनगे सो इन्हां लई स्टूडेंट्स जिहड़े इमीग्रेंट्स है बहुत जरूरी ते आउंदे ही रहणगे क्योंकि ਜਿਹੜਾ ਇਹਨਾਂ ਦੇ ਕੋਲ ਏਰੀਆ ਵਾ ਉਹ ਅਮਰੀਕਾ ਨਾਲੋਂ ਥੋੜਾ ਜਿਹਾ ਵੱਧ ਆ ਸ਼ਾਇਦ ਸ਼ਾਇਦ ਤੁਸੀਂ ਜੇ ਮੈਂ ਕਿਤੇ ਗਲਤ ਹੋ ਮਤ ਮੈਨੂੰ ਕਰੈਕਟ ਕਰਿਓ ਇਹ ਅਮਰੀਕਾ ਨਾਲੋਂ ਥੋੜਾ ਜਿਹਾ ਵੱਧ ਤੇ ਜਿਹੜੀ ਅਮਰੀਕਾ ਦੀ ਪੋਪੂਲੇਸ਼ਨ ਹੈ ਉਹ ਹੈਗੀ 34 ਕਰੋੜ ਦੇ ਕਰੀਬ ਤੇ ਕੈਨੇਡਾ ਦੀ ਹੈਗੀ ਆ 4.25 ਕਰੋੜ ਮਤਲਬ 3,70,000,000-80,00,000 ਦੇ ਕੀ ਤੁਸੀਂ ਆਪ ਸੋਚ ਲਓ ਵੀ ਇਹ ਕਿੰਨੇ ਜਿਹੜੀ ਇੱਥੇ ਇਮੀਗ੍ਰੇਸ਼ਨ ਆ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦੀ ਜਿਹਦੇ ਨਾਲ ਇਹਨਾਂ ਨੂੰ ਕੋਈ ਫਰਕ ਨਹੀਂ ਇਹਨਾਂ ਨੂੰ ਸਿਰਫ ਫਾਇਦਾ ਹੀ ਫਾਇਦਾ ਹੋਣਾ ਆ ਔਰ ਉਹੀ ਚੀਜ਼ਾਂ ਸਾਰੀਆਂ ਇਹ ਚਾਹੁੰਦੇ ਆ ਕਿ ਜਿਹੜਾ ਸਾਡੇ ਕੋਲ ਆਵੇ ਉਹ ਕੋਈ ਕਰੀਮ ਹੋਵੇ ਜਾਂ ਉਹ ਆਪਣੇ ਨਾਲ ਫੰਡਸ ਲੈ ਕੇ ਆਵੇ ਜਿਹਦੇ ਨਾਲ ਸਾਨੂੰ ਕੋਈ ਫਾਇਦਾ ਹੋਵੇ ਯਾ ਸੋ ਐਟ ਕੰਕਲੂਜਨ ਮੇਰਾ ਖਿਆਲ ਹੈ ਕਿ ਆਉਣ ਵਾਲੇ ਟਾਈਮ ਨੈਕਸਟ 1 or 2 months ਸਟੂਡੈਂਟ ਵੀਜ਼ਾ ਦੀ ਬਹਾਰ ਲੱਗ ਸਕਦੀ ਹੈ ਕਿਉਂਕਿ ਸਟੂਡੈਂਟ ਵੀਜ਼ਾ ਗਵਰਨਮੈਂਟ ਆਪ ਹੀ ਅਨਾਊਂਸ ਕਰਕੇ ਕਹਿ ਰਹੀ ਕਿ ਵੀ ਵਿਲ ਪ੍ਰੋਸੈਸ ਐਪਲੀਕੇਸ਼ਨ ਜਿਨ੍ਹਾਂ ਕੋਲ ਵਧੀਆ ਇੱਕ ਬੈਕਗਰਾਉਂਡ ਹੈ ਸਟੱਡੀ ਵੀਜ਼ਾ ਜਿਨ੍ਹਾਂ ਕੋਲ ਗੈਪ ਨਹੀਂ ਹੈ ਰੈਲੀਵੈਂਸੀ ਹੈ ਆਈਲੈਟਸ ਵਧੀਆ ਹੈ ਉਹਨਾਂ ਦੇ ਪੁਰਾਣੀ ਕੋਈ ਰਿਫਿਊਜ਼ਲ ਨਹੀਂ ਹੈ ਮਤਲਬ ਕਿ ਲਾਈਕ ਅ ਪਰਫੈਕਟ ਸਟੂਡੈਂਟ
ਸਟੂਡੈਂਟ ਵੀਜ਼ਾ ਤੜਾਤੜ ਮਿਲ ਸਕਦੇ ਹੈ ਜਿਹੜੀ ਫਸਟ ਸਟੇਜ ਅਪਰੂਵਲ ਹੈ ਇਨ ਦਾ ਨੈਕਸਟ 1 or 2 months, ਕਿਉਂਕਿ ਸਪਟੰਬਰ ਤੱਕ ਜਿਹੜਾ ਸੈਸ਼ਨ ਹੈ, ਕਿਉਂਕਿ ਸਟੂਡੈਂਟ ਨਹੀਂ ਅਗਰ ਪੜ੍ਹਾਈ ਕਰੇਗਾ ਤਾਂ ਇਹਨਾਂ ਦਾ ਕੰਮ ਕਿੱਦਾਂ ਚੱਲੇਗਾ। ਸੋ ਦੋਸਤੋ, ਅਗਰ ਸਟੂਡੈਂਟ ਵੀਜ਼ਾ ਫਾਈਲ ਲਗਵਾਉਣੀ ਹੈ ਤੁਸੀਂ, ਤਾਂ ਮੇਰੇ ਖਿਆਲ ਹੈ ਕਿ ਫਰੋਮ ਨਾਓ ਟਿਲ ਅਬਾਊਟ ਸੈਪਟੈਂਬਰ, ਨਾਟ ਸੈਪਟੈਂਬਰ, ਲੈਟਸ ਸੇ ਆਗਸਟ, ਇਹ ਵਧੀਆ ਟਾਈਮ ਹੈ ਕਿ ਤੁਸੀਂ ਸਟੂਡੈਂਟ ਵੀਜ਼ਾ ਆਪਣੀ ਫਾਈਲ ਔਨਲਾਈਨ ਲਾਓ ਅਤੇ ਫਸਟ ਸਟੇਜ ਅਪਰੂਵਲ ਕਰਕੇ ਆਪਣੀ ਪੜ੍ਹਾਈ ਕਰੋ। ਐਟਲੀਸਟ ਤੁਹਾਡਾ ਇੱਕ ਸਟੇਜ ਕਰੋਸ ਹੋ ਕੇ ਅਗਲੇ ਸਟੇਜ ਨੂੰ ਕਰੋਗੇ। ਮੇਰੇ ਦਿਮਾਗ 'ਚ ਐਕਚੁਲੀ ਘੁੰਮ ਫਿਰ ਕੇ ਆਉਂਦਾ ਸਪਾਊਸ ਵੀਜ਼ਾ ਹਮੇਸ਼ਾ। ਪਰ ਉਹ ਵੀ ਗੱਲ ਕਰਦੇ, ਪਰ ਇੱਥੇ ਆਪਾਂ ਇੱਕ ਹੋਰ ਆਇਲਸ ਦੀ ਵੀ ਅਜੇ ਕੁਛ ਪਤਾ ਨਹੀਂ ਹੈ ਕਿ ਆਇਲਸ ਹੁਣੇ ਹੀ ਦੇਣਾ ਜ਼ਰੂਰੀ ਆ ਜਾਂ ਆਇਲਸ ਆਪਾਂ ਨੈਕਸਟ 4, ਮੈਨੂੰ ਲੱਗਦਾ ਕਿ ਜੋ ਇਹਨਾਂ ਦੀ ਪਾਲਿਸੀ ਹੋਊਗੀ ਸ਼ਾਇਦ ਉਹਦੇ ਲਈ ਵੀ ਟਾਈਮ ਦੇਣਗੇ ਕਿ ਨੈਕਸਟ 4 month ਦੇ ਵਿੱਚ ਤੁਸੀਂ ਜਾਂ ਜਦੋਂ ਤੱਕ ਵੀ ਤੁਹਾਡੀ ਸੈਕਿੰਡ ਸਟੇਜ ਆਉਣੀ ਆ ਵੀਜ਼ਾ ਦੀ, ਤੁਸੀਂ ਉਦੋਂ ਜਿਹੜਾ ਆਪਣਾ ਆਇਲਸ ਆ ਦੇ ਸਕਦੇ, ਬਟ ਉਹਦੇ 'ਤੇ ਵੀ ਅਜੇ ਕੁਛ ਕਲੀਅਰ ਨਹੀਂ ਆ। ਆਇਲਸ ਤਾਂ ਮੇਰੇ ਖਿਆਲ 'ਤੇ ਵਟ ਆਈ ਫੀਲ ਇਸ ਕਿ ਆਈਲੈਸ ਇੱਕ ਕਾਲਜ ਦੀ ਰਿਕੁਆਇਰਮੈਂਟ ਹੈ। ਅਗਰ ਕਾਲਜ ਅਗਰ ਇੰਗਲਿਸ਼ ਪ੍ਰੋਫੀਸ਼ੀਐਂਸੀ ਦੇਖਦੀ ਹੈ, ਭਾਵੇਂ ਆਈਲੈਸ ਹੈ, ਡੂਲਿੰਗੋ ਹੈ, ਕੁਛ ਵੀ ਹੈ, ਅਤੇ ਅਗਰ ਉਹਨਾਂ ਨੂੰ ਲੱਗਦਾ ਹੈ ਕਿ ਵੀ ਇੰਗਲਿਸ਼ ਦੀ ਰਿਕੁਆਇਰਮੈਂਟ ਫੁਲਫਿਲ ਕਰ ਰਹੇ ਹਨ, ਤਾਂ ਉਹ ਲੈਟਰ ਆਫ ਐਡਮਿਸ਼ਨ ਇਸ਼ੂ ਕਰ ਦੇਣਗੇ। ਇੰਗਲਿਸ਼ ਦਾ ਕੋਈ ਉਹਨਾਂ ਨੇ ਕੰਡੀਸ਼ਨ ਨਹੀਂ ਪਾਉਣੀ। ਬਟ ਸਰ ਜੇ ਹੁਣ ਇੰਡੀਆ ਦੇ ਵਿੱਚ ਤੁਸੀਂ ਆਈਲਸ ਦਾ ਟੈਸਟ ਦੇ ਹੀ ਨਹੀਂ ਸਕਦੇ ਕਿਉਂਕਿ ਉਹ ਜੇ ਕਰੋਨਾ ਦੇ ਕਰਕੇ ਦੋ ਲਿੰਗੋ ਚੱਲ ਰਿਹਾ ਨਾ ਅੱਜਕੱਲ ਸਰ। ਪਰ ਉਹਦੇ ਤੇ ਇਹਨੂੰ ਕਿ ਕੈਨੇਡੀਅਨ ਗਵਰਨਮੈਂਟ ਨੂੰ ਤੇ ਕਲੀਅਰ ਕਰਨਾ ਚਾਹੀਦਾ ਨਾ ਕਿ ਹਾਂ ਡੂਓਲਿੰਗੋ ਨੂੰ ਅਸੀਂ ਅਕਸੈਪਟ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਾਂ ਬਸ ਉਹ ਪਤਾ ਬਸ ਉਹਨੂੰ ਪਤਾ ਲੱਗ ਜਾਏਗਾ ਇੱਕ ਦੋ ਹਫ਼ਤੇ ਦਾ ਪਤਾ, ਜਦ ਲੋਕਾਂ ਦੇ ਸਟੂਡੈਂਟ ਦੀ ਫਾਈਲਾਂ ਅਪਰੂਵ ਹੋਣਾ ਸ਼ੁਰੂ ਹੋਗੀ ਪਤਾ ਲੱਗ ਜਾਏਗਾ। ਸਰ ਸ਼ਾਇਦ ਇਹ ਇਸ ਤਰ੍ਹਾਂ ਨਹੀਂ, ਇਹਨਾਂ ਨੂੰ ਚਾਹੀਦਾ ਕਿ ਸਟੂਡੈਂਟ ਫਾਈਲਸ ਆਪਣੀਆਂ ਸਬਮਿਟ ਕਰਨ, ਇਹਨਾਂ ਨੂੰ ਆਪਣੀ ਪਾਲਿਸੀ ਹੋਰ ਕਲੀਅਰ ਕਰਨੀ ਚਾਹੀਦੀ ਆ ਕਿ ਕੱਲ ਨੂੰ ਇਹ ਨਾ ਹੋਵੇ ਸਟੂਡੈਂਟ ਫੀਸ ਪੇ ਕਰ ਦੇਣ, ਕੋਈ ਵਿਚਾਰਾ ਉਹੋ ਜਿਹਾ ਸਟੂਡੈਂਟ ਜਿਹਨੂੰ ਲੱਗਦਾ ਕਿ ਮੈਂ 6 ਪੁਆਇੰਟ ਨਹੀਂ ਲੈ ਸਕਦਾ ਉਹ ਵੀ ਆਪਣੀ ਸਬਮਿਟ ਕਰ ਦੇਵੇ ਫਾਈਲ, ਉਹ 5 ਜਾਂ 5.5 ਵਾਲਾ, ਤੇ ਬਾਅਦ 'ਚ ਕਹਿ ਦੇਣ ਜੀ ਨਹੀਂ ਸਾਨੂੰ ਆਇਲਸ ਦਾ ਸਕੋਰ ਓਨਾ ਹੀ ਚਾਹੀਦਾ, ਫਿਰ ਉਹ ਵਿਚਾਰਾ ਕਿਉਂਕਿ ਉਹਨਾਂ ਨੇ ਫਿਰ ਇਹਨਾਂ ਨੇ ਸਾਰੀ ਗੱਲ ਉਹਦੇ ਤੇ ਸੁੱਟ ਦੇਣੀ ਆ ਕਿ ਤੂੰ ਸਾਨੂੰ ਜਿਹੜੇ ਸਾਨੂੰ ਡਾਕੂਮੈਂਟ ਚਾਹੀਦੇ ਸੀ, ਜਿਹੜੇ ਜੋ ਤੇਰਾ ਆਇਲਸ ਚਾਹੀਦਾ ਸੀ ਤੂੰ ਸਾਨੂੰ ਨਹੀਂ ਦੇ ਸਕਿਆ, ਫਿਰ ਉਹਦੇ 'ਚ ਇਹ ਹੋ ਸਕਦਾ ਕੱਲ ਨੂੰ ਇਹ ਵੀ ਕਹਿਣਗੇ ਅਸੀਂ ਤੇਰੀ ਫੀਸ ਤੇਰੇ ਵੱਲੋਂ ਕਮੀ ਰਹਿ ਗਈ, ਅਸੀਂ ਫੀਸ ਰੀਫੰਡ ਨਹੀਂ ਕਰ ਸਕਦੇ। ਪ੍ਰੋਬਲਮ ਤਾਂ ਇਹੀ ਹੈ ਨਾ। ਮੈਨੂੰ ਲੱਗਦਾ ਹੈ ਕਿ ਅਜੇ 1 week ਜਾਂ 10 ਦਿਨ ਜਾਂ ਕੁਛ ਦਿਨ ਵੇਟ ਕਰਨੀ ਚਾਹੀਦੀ ਆ ਸਾਰੇ ਸਟੂਡੈਂਟਸ ਨੂੰ ਕਿ ਜਿਹੜੀ ਇਹਨਾਂ ਦੀ ਪਾਲਿਸੀ ਆ ਉਹ ਕਲੀਅਰ ਹੋ ਜਾਵੇ। ਪਰ ਅਗਰ ਅਗਰ ਜੇ ਫਰਜ਼ ਕਰੋ ਅਗਰ ਮੈਂ ਸਟੂਡੈਂਟ ਵੀਜ਼ਾ ਫਾਈਲ ਕਿਸੇ ਦੀ ਸਬਮਿਟ ਕਰ ਰਿਹਾ ਨਾ, ਅਗਰ ਫਰਜ਼ ਕਰੋ ਅਗਰ ਨਿਊ ਦਿੱਲੀ ਹਾਈ ਕਮਿਸ਼ਨ ਨੇ ਕਲੀਅਰ ਨਹੀਂ ਕੀਤਾ ਡੂਓਲਿੰਗੋ ਦੇ ਬਾਰੇ, ਤੇ ਸਪੋਜ਼ ਅਗਰ ਕੋਈ ਵੀ ਕਾਲਜ ਹੈ, ਜਿਸ ਤਰ੍ਹਾਂ ਕਾਫੀ ਕਾਲਜ ਹੈ ਤੁਹਾਡੇ BC ਏਰੀਆ, ਜਿਹੜੇ ਕਮਿਊਨਿਟੀ ਕਾਲਜ ਹੈ, ਥਾਮਸਨ ਰਿਵਰ ਹੈ, ਸਾਰੇ ਇਹਨਾਂ ਦੀ ਵੈਬਸਾਈਟ 'ਤੇ ਲਿਖੀ ਹੋਈ ਹੈ, ਪ੍ਰੋਪਰ ਪਾਲਿਸੀ ਲਿਖੀ ਹੋਈ ਹੈ ਕਿ ਵੀ ਆਰ ਐਕਸੈਪਟਿੰਗ ਡੂਓਲਿੰਗੋ, ਤਾਂ ਮੈਂ ਉਹਦਾ ਜਿਹੜਾ ਇੱਕ ਸਕਰੀਨਸ਼ੋਟ ਹੈ ਨਾ ਪ੍ਰਿੰਟ ਕਰਕੇ ਉਹ ਆਪਣੀ ਵੀਜ਼ਾ ਐਪਲੀਕੇਸ਼ਨ ਦੇ ਫਾਈਲ ਅਟੈਚ ਕਰ ਦਿਆਂਗਾ ਕਿ ਦੇਖੋ ਵੀ ਮੈਂ ਤਾਂ ਉਹਨਾਂ ਦੀ ਰਿਕੁਆਇਰਮੈਂਟ ਪੂਰੀ ਕਰ ਰਿਹਾ, ਅਤੇ ਐਟਲੀਸਟ ਇੱਕ ਵੀਜ਼ਾ ਅਫਸਰ ਨੂੰ ਇੱਕ ਦੇਖਣ ਨੂੰ ਹੋ ਜਾਏਗਾ ਕਿ ਹਾਂ ਵੀ ਰਿਕੁਆਇਰਮੈਂਟ ਪੂਰੀ ਕਰ ਰਿਹਾ, ਸੋ ਵੀ ਸ਼ੁੱਡ ਗਿਵ ਹਿਮ ਸਮ ਕ੍ਰੈਡਿਟ ਫੋਰ ਇੰਗਲਿਸ਼। ਸੈਂਟਰ ਖੁੱਲ ਗਏ ਫਿਰ ਤੇ ਠੀਕ ਹੈ, ਤੁਹਾਡੇ ਕੋਲ 3-4 ਮਹੀਨੇ ਹੋਰ ਟਾਈਮ ਮਿਲ ਜਾਏਗਾ, ਆਈਲੈਟਸ ਖੁੱਲ ਗਏ ਤੇ ਤੁਸੀਂ ਕਰ ਲਓ। ਲੇਕਿਨ ਸਾਡਾ ਤੇ ਚੈਲੰਜ, ਲੋਕਾਂ ਦਾ ਚੈਲੰਜ ਇਹੀ ਹੈ ਕਿ ਫਸਟ ਸਟੇਜ ਅਪਰੂਵਲ ਤੇ ਮਿਲੇ ਘੱਟ ਤੋਂ ਘੱਟ, ਜੇ ਭਾਵੇਂ ਅਗਰ ਡੂਓਲਿੰਗੋ ਨਾਲ ਹੀ ਮਿਲ ਜਾਏ, ਸੋ ਉਹਦੇ ਨਾਲ ਥੋੜ੍ਹਾ ਜਿਹਾ ਕੰਮ ਸ਼ੁਰੂ ਹੋ ਜਾਏਗਾ। ਬਾਕੀ ਇਸ ਵੇਟ ਐਂਡ ਵਾਚ, ਇਹਦੇ ਬਾਰੇ ਕੁਛ ਆਪਾਂ ਕੁਛ ਕਹਿ ਨਹੀਂ ਸਕਦੇ, ਇਸ ਜਸਟ ਐਵਰੀ ਡੇ ਪਾਲਿਸੀ ਚੇਂਜ ਹੋ ਰਹੀ ਹੈ ਕੁਛ ਨਾ ਕੁਛ, ਸੋ ਕੁਛ ਆਪਾਂ ਕਹਿ ਨਹੀਂ ਸਕਦੇ ਕਿ ਵੀ ਕਿਸ ਤਰ੍ਹਾਂ ਹੋਣਾ ਹੈ ਕੰਮ। ਬਾਕੀ ਮੇਰੇ ਮਨ 'ਚ ਇਹ ਜ਼ਰੂਰ ਹੈ ਕਿ ਜਿਹੜੇ ਸਪਾਊਸ ਵੀਜ਼ਾ ਵਾਲੇ ਹੈ, ਜਿਹੜੇ ਜਿਨ੍ਹਾਂ ਨੇ ਹਸਬੈਂਡ ਵਾਈਫ ਨਾਲ ਹੀ ਇਕੱਠੇ ਕਰਨੇ ਆ, ਜਿਹੜਾ ਸਾਡਾ ਮਤਲਬ ਕਾਫੀ ਚਿਰ ਤੋਂ ਇਹ ਰਿਹਾ ਫਿਜ਼ਿਕਸ ਦੇ ਨਾਲ ਅਸੀਂ ਇਕੱਠੇ ਕਰਦੇ ਹਾਂ ਹਸਬੈਂਡ ਵਾਈਫ ਨੂੰ, ਐਟ ਦ ਵਨ ਸਿੰਗਲ ਸਟੇਜ, ਉਹਨਾਂ ਦਾ ਕੀ ਬਣੇਗਾ ਅਗਰ ਉਹਨਾਂ ਨੇ ਇਕੱਠੇ ਹੀ ਰਹਿਣਾ ਹੈ, ਅਤੇ ਵਾਈਫ ਨੂੰ ਵਰਕ ਪਰਮਿਟ ਕਿੱਦਾਂ ਮਿਲੇਗਾ ਜਾਂ ਨਹੀਂ ਮਿਲੇਗਾ, ਜਾਂ ਉਹਨਾਂ ਨੂੰ ਉਹਨਾਂ ਨੇ ਪੈਂਡਿੰਗ ਕਰ ਦੇਣਾ, ਇਹਦੇ ਬਾਰੇ ਸਾਨੂੰ ਕੁਛ ਕਲੀਅਰਿਟੀ ਨਹੀਂ ਹੈ। ਪਰ ਇਹ ਜ਼ਰੂਰ ਫਾਇਦਾ ਜ਼ਰੂਰ ਹੈ ਕਿ ਵੀ ਅਗਰ ਤੁਹਾਡੀ ਘਰ ਮੈਰਿਜ ਅਗਰ ਫਸਟ ਸਟੇਜ ਅਪਰੂਵਲ ਹੋ ਚੁੱਕੀ ਹੈ, ਅਗਰ ਤੁਸੀਂ ਮੈਰਿਜ ਕਰ ਰਹੇ ਹੋ ਜਾਂ ਸੋਚ ਰਹੇ ਹੋ ਕਰਨਾ, ਲੈਟਸ ਗੈਟ ਮੈਰਿਜ ਥਿੰਗ, ਐਟਲੀਸਟ ਹਸਬੈਂਡ ਵਾਈਫ ਇਕੱਠੇ ਤਾਂ ਰਹਿ ਸਕਦੇ ਇਨ ਦ ਮੀਨ ਟਾਈਮ ਯੂ ਆਰ ਵੇਟਿੰਗ, ਅਤੇ ਨਾਲ ਨਾਲ ਪੜ੍ਹਾਈ ਚੱਲ ਰਹੀ ਹੈ, ਮੈਰਿਜ ਵੀ ਤੁਹਾਡੀ ਹੋ ਗਈ ਹੈ, ਅਗਲਿਆਂ ਨੂੰ ਵੀ ਹੋਊਗਾ ਕਿ ਹਾਂ ਵੀ ਮੁੰਡੇ ਕੋਲ ਜੀ ਫਸਟ ਸਟੇਜ ਅਪਰੂਵਲ ਆ ਗਈ ਜੀ, ਭਾਵੇਂ ਪੂਰਾ ਪੂਰਾ ਵੀਜ਼ਾ ਨਹੀਂ ਆਇਆ, ਐਟਲੀਸਟ ਕੁਛ ਨਾ ਕੁਛ ਉਹਨਾਂ ਦੀ ਗੱਡੀ ਅੱਗੇ ਤੁਰੇਗੀ। ਸੋ ਇਹ ਜ਼ਰੂਰ ਹੈ ਕਿ ਵਰਕ ਵੀਜ਼ਾ ਸ਼ਾਇਦ ਉਹਨਾਂ ਦੀ ਐਪਲੀਕੇਸ਼ਨ ਇੱਕ ਪੈਂਡਿੰਗ ਹੋ ਜਾਏ ਫੋਰ ਦ ਟਾਈਮ ਵੀ, ਜਦ ਤੱਕ ਇਹ ਫਲਾਈਟਾਂ ਨਹੀਂ ਖੁੱਲ੍ਹਦੀ। ਰੋਜ਼ ਹੀ ਸਾਡੇ ਕੋਲ ਨਾ ਰੋਜ਼ ਹੀ ਤੁਹਾਨੂੰ ਪਤਾ ਹੈ ਰੋਜ਼ ਹੀ ਕਾਲਸ ਅਸੀਂ ਰਿਸੀਵ ਕਰਦੇ ਹਾਂ ਇੰਡੀਆ ਤੋਂ, ਪੰਜਾਬ ਤੋਂ, ਹੋਰ ਕੰਟਰੀਆਂ ਤੋਂ ਕਿ ਬਈ ਸਪਾਊਸ ਵੀਜ਼ਾ ਐਪਲੀਕੇਸ਼ਨ ਕਦੋਂ ਲਾਉਣੀ ਹੈ, ਅਤੇ ਉਹਦੇ ਬਾਰੇ ਮੈਂ ਦੁਬਾਰਾ ਇੱਕ ਵਾਰ ਐਮਫਸਾਈਜ਼ ਕਰਦੇ ਹਾਂ ਕਿ ਸਪਾਊਸ ਵੀਜ਼ਾ ਜਿਹੜੇ ਵਰਕ ਵੀਜ਼ਾ ਹੈ ਉਹ ਤਦ ਤੱਕ ਨਹੀਂ ਉਹ ਦੇਣਾ ਪੋਸੀਬਿਲਿਟੀ ਨਹੀਂ ਉਹਨਾਂ ਲਈ ਜਦ ਤੱਕ ਇਹ ਪੂਰਾ ਇਕੋਨਮੀ ਨੋਰਮਲਾਈਜ਼ ਨਹੀਂ ਹੁੰਦੀ, ਫਲਾਈਟਾਂ ਨਹੀਂ ਖੁੱਲ੍ਹਦੀ,
या इकॉनमी थोड़ा जा इंप्लॉयमेंट वाला जरा ना प्रॉपर वो नहीं आता। मैं पिछले हफ्ते ही मेरे ख्याल है कि अल्बर्टा दी एक न्यूज़ लाई सी, करीब करीब 25% 25% अल्बर्टा दे जेरे लोग हैं बेरोजगार हैं, डैट मीन्स 1 out of 4 पीपल आर अनएम्प्लॉयड। ये मेरे ख्याल BC और टोरंटो हर जगह कुछ ना कुछ मेरे ख्याल 15 to 20% होएगा। सो स्पाउस वीज़ा इस वक्त लगना पॉसिबल ही नहीं है, भावें जिनी वी थोड़ी जी तैयारी हो या जिन्ना वधिया तुहाडे कोल जिहड़ा परफेक्ट मैरिज रिलेशंस फंड्स वाला हो, स्पाउस वीजा का काम इस वक्त थोड़ा जा फ्रोजन ही रहेगा। व्हाट डू यू थिंक? बिल्कुल सर, एदे पिछे ना थोड़ा जा मैं क्लियर करना चाहूंगा कि क्यों जे कोई पूछूगा जी हां इकॉनमी करके जा क्यों नहीं वीजा लगनी, ओदे पिछे दा रीजन ए आ कि अज कैनेडियन गवर्नमेंट आ, कैनेडियन गवर्नमेंट दो आस्पेक्ट तो जा कई होर आस्पेक्ट तो भी सोचूगी, एक पोलिटिकली इकोनॉमिकली, ठीक है जी। ਉਹਦੇ 'ਚ ਇਹ ਸੋਚੂਗੀ ਕਿ ਉਹ ਸੋਚੂਗੀ ਕਿ ਮੇਰੇ ਕੋਲ ਤਾਂ ਔਲਰੇਡੀ ਜਿਹੜੇ ਮੇਰੇ ਸਿਟੀਜਨ ਆ ਜਿਹੜੇ ਜਿਹੜੇ ਮੇਰੇ ਪਰਮਾਨੈਂਟ ਆ ਜਿਨ੍ਹਾਂ ਤੋਂ ਮੈਂ ਵੋਟਸ ਵੀ ਲੈਣੀ ਆ ਗਾ, ਵੋਟ ਉਹ ਮੇਰਾ ਵੋਟ ਬੈਂਕ ਵੀ ਆ, ਉਹ ਹੀ ਫ੍ਰੀ ਬੈਠੇ ਆ, ਉਹਨਾਂ ਨੂੰ ਮੈਂ ਕੈਨੇਡੀਅਨ ਗਵਰਨਮੈਂਟ ਜਿਹੜੀ ਆਪਣੇ ਕੋਲੋਂ 2,000 ਦੇ ਰਹੀ ਆ, ਉਹਨਾਂ ਦਾ ਭਾਰ ਵੀ ਉਹਦੇ ਸਿਰ ਆ, ਉਹ ਹਮੇਸ਼ਾ ਹੀ ਇਹ ਪ੍ਰੈਫਰ ਕਰੂਗੀ ਕਿ ਜਿਹੜਾ ਵਾ ਪਹਿਲਾਂ ਮੇਰੇ ਜਿਹੜੇ ਸਿਟੀਜਨ ਜਾਂ ਜਿਹੜੇ ਮੇਰੇ ਨਾਗਰਿਕ ਆ ਜਾਂ ਜਿਹੜੇ PR ਆ ਜਾਂ ਜਿਹੜੇ ਸਿਟੀਜਨ ਆ ਉਹਨਾਂ ਨੂੰ ਜੋਬ ਮਿਲੇ, ਫਿਰ ਕਿਸੇ ਥਰਡ ਪਰਸਨ ਨੂੰ ਕਿਸੇ ਬਾਹਰ ਦੇ ਬੰਦੇ ਨੂੰ ਜਿਹੜੀ ਆ ਉਹ ਜੋਬ ਮਿਲੇ। ਔਰ ਇਹਦੇ ਵਿੱਚ ਗਲਤ ਵੀ ਕੋਈ ਨਹੀਂ ਆ, ਹਰ ਕੰਟਰੀ ਦਾ ਇਹ ਫਰਜ਼ ਬਣਦਾ ਆ ਕਿ ਉਹ ਪਹਿਲਾਂ ਆਪਣੇ ਲੋਕਾਂ ਦਾ ਸੋਚੇ, ਕਿਉਂਕਿ ਉਹਨੇ ਹੁਣ ਇਹ ਇਹਨਾਂ ਦਾ ਜਿਹੜਾ ਫਿਜ਼ੀਕਲ ਡੈਫੀਸਿਟ ਆ ਉਹ ਚਲ ਗਿਆ 343 billion ਤੇ, ਜਿਹੜਾ ਕਿ ਪਿਛਲੇ ਸਾਲ ਦੀ ਇਲੈਕਸ਼ਨ ਵੇਲੇ ਸਿਰਫ 27 billion ਸੀ। ਤੁਸੀਂ ਸੋਚੋ ਵੀ ਉਹ ਕਿੰਨੇ, ਉਹ ਮੇਰੇ ਖਿਆਲ ਆ ਕਿ 13-14 ਗੁਣਾ ਮਤਲਬ ਉਹ ਜਿਹੜਾ ਵਾ ਵੱਧ ਗਿਆ ਆ ਪਿਛਲੇ ਸਾਲ ਦੇ ਨਾਲੋਂ। ਸੋ ਉਹ ਉਹਨਾਂ ਨੇ ਵੇਖਣਾ ਕਿ ਸਾਡੇ ਜਿਹੜੇ ਲੋਕ ਆ ਉਹ ਨਾ ਸਾਨੂੰ ਕ੍ਰਿਟੀਸਾਈਜ਼ ਕਰਨ ਕਿ ਤੁਸੀਂ ਸਾਨੂੰ ਤੇ ਕੰਮ ਦੇ ਨਹੀਂ ਸਕੇ ਤੇ ਬਾਹਰ ਦੇ ਨੂੰ ਤੁਸੀਂ ਕੰਮ ਦੇ ਦਿੱਤਾ ਤੇ ਹੁਣ ਤੁਸੀਂ ਅਸੀਂ ਤੁਹਾਨੂੰ ਵੋਟ ਨਹੀਂ ਦੇਣੀ। ਇਹ ਵੀ ਇਹਦੇ ਪਿੱਛੇ ਦੇ ਇੱਕ ਜਿਹੜਾ ਇਹਨਾਂ ਦੀ ਸੋਚ ਹੋ ਸਕਦੀ ਆ ਕਿ ਸਭ ਤੋਂ ਪਹਿਲਾਂ ਅਸੀਂ ਆਪਣੇ ਲੋਕਾਂ ਨੂੰ ਖੁਸ਼ ਕਰੀਏ, ਤੇ ਕਰਨਾ ਵੀ ਚਾਹੀਦਾ ਕਿਉਂਕਿ ਹਰ ਦੇਸ਼ ਜਿਹੜਾ ਆਪਣੇ ਲੋਕਾਂ ਨੂੰ ਖੁਸ਼ ਕਰਦਾ। ਹੁਣ ਤੁਸੀਂ ਆਪ ਹੀ ਸੋਚ ਲਓ ਜਿਹਦੇ ਆਪਣੇ ਲੋਕਾਂ ਦੇ ਕੋਲ ਜੋਬ ਨਹੀਂ ਆ ਉਹ ਕਿਵੇਂ ਕਿਸੇ ਬਾਹਰ ਵਾਲੇ ਨੂੰ ਜੋਬ ਦੇ ਸਕਦੇ ਆ, ਇਹਦੇ ਪਿੱਛੇ ਕੋਈ ਲੌਜਿਕ ਨਹੀਂ ਬਣਦਾ। ਇੱਥੇ ਕੈਨੇਡੀਅਨ ਗਵਰਨਮੈਂਟ ਨੂੰ ਜਾਂ ਕਿਸੇ ਨੂੰ ਜਾਂ ਅੰਬੈਸੀ ਨੂੰ ਕਿਤੇ ਵੀ ਕ੍ਰਿਟੀਸਾਈਜ਼ ਨਹੀਂ ਕੀਤਾ ਜਾ ਸਕਦਾ। ਕ੍ਰਿਟੀਸਾਈਜ਼ ਸਿਰਫ ਇਹਨਾਂ ਨੂੰ ਇੱਕ ਗੱਲ ਕਰਕੇ ਕੀਤਾ ਜਾ ਸਕਦਾ ਵਾ ਕਿ ਤੁਸੀਂ ਵੀਜ਼ਾ ਨਹੀਂ ਦੇਣੇ ਉਹਨਾਂ ਫਾਈਲਸ ਨੂੰ, ਤੁਸੀਂ ਉਹਨਾਂ ਨੂੰ ਪੈਂਡਿੰਗ ਤੇ ਰੱਖ ਦਿਓ, ਤੁਸੀਂ ਉਹਨਾਂ ਨੂੰ ਵਿਦਡਰਾਅ ਕਰ ਦਿਓ, ਅਗਲੇ ਦੀ ਅੰਬੈਸੀ ਫੀਸ ਉਹਨੂੰ ਵਾਪਸ ਕਰ ਦਿਓ। ਨਹੀਂ ਤੁਸੀਂ ਬੱਚਿਆਂ ਵਾਲੇ ਇਲੌਜੀਕਲ ਰੀਜ਼ਨ ਦੇ ਕੇ ਕਿਉਂ ਉਹਨਾਂ ਦੀਆਂ ਫਾਈਲਸ ਰਿਫਿਊਜ਼ ਕਰ ਰਹੇ। ਬਿਲਕੁਲ, ਜਿਹੜਾ ਜਿਹੜਾ ਇੱਕ ਜਿਹਨੂੰ ਇਮੀਗ੍ਰੇਸ਼ਨ ਬਾਰੇ ਕੁਛ ਵੀ ਨੌਲੇਜ ਨਹੀਂ ਹੈ ਉਹ ਵੀ ਇਹ ਦੱਸ ਸਕਦਾ ਕਿ ਜਿਹੜਾ ਇਹਨਾਂ ਨੇ ਰੀਜ਼ਨ ਦਿੱਤਾ ਉਹ ਬਿਲਕੁਲ ਗਲਤ ਆ, ਤੇ ਜੇ ਉਹਨਾਂ ਨੂੰ ਫਿਰ ਬਾਅਦ 'ਚ ਈਮੇਲਸ ਕੀਤੀਆਂ ਜਾਂਦੀਆਂ, ਜੇ ਉਹਨਾਂ ਨੂੰ ਮੈਸੇਜਸ ਕੀਤੇ ਜਾਂਦੇ ਤੇ ਉਸ ਚੀਜ਼ ਦਾ ਵੀ ਉਹ ਬਿਲਕੁਲ ਸਹੀ ਜਵਾਬ ਨਹੀਂ, ਜਾਂ ਤਾਂ ਜਵਾਬ ਦਿੰਦੇ ਉਹ ਵੀ ਬਿਲਕੁਲ ਉਹ ਵੀ ਗਲਤ ਪਹਿਲੇ ਜਵਾਬ ਨਾਲੋਂ ਵੀ ਗਲਤ, ਤੇ ਜਾਂ ਉਹ ਦਿੰਦੇ ਹੀ ਨਹੀਂ ਆ। ਇਹ ਚੀਜ਼ ਨਹੀਂ ਇਹਨਾਂ ਨੂੰ ਕਰਨੀ ਚਾਹੀਦੀ, ਜਾਂ ਤਾਂ ਸਾਫ਼ ਕਹਿ ਦੇਣ ਵੀ ਅਸੀਂ ਫਾਈਲਸ ਨਹੀਂ ਲੈਣੀਆਂ ਅਜੇ ਅਜੇ ਫਾਈਲਸ ਨਾ ਲਾਓ, ਜਾਂ ਉਹਨਾਂ ਦੇ ਵੀਜ਼ ਉਹਨਾਂ ਨੂੰ ਪੈਂਡਿੰਗ 'ਤੇ ਕਰ ਦੇਣ, ਉਹਨਾਂ ਨੂੰ ਰਿਫਿਊਜ਼ ਨਾ ਕਰਨ। ਔਰ ਮੈਨੂੰ ਲੱਗਦਾ ਕਿ ਸਰ ਜਿਹੜਾ ਜਿਹੜਾ ਇਹਨਾਂ ਦਾ ਫਿਊਚਰ ਆ ਜਿਹੜਾ ਸਪਾਊਸ ਵੀਜ਼ਾ ਦਾ, ਅਜੇ ਤਾਂ ਨਹੀਂ ਇਸ ਟਾਈਮ 'ਤੇ ਨਹੀਂ, ਕਿਉਂਕਿ ਫਿਊਚਰ ਇਹਨਾਂ ਦਾ ਜਿਹੜਾ ਬ੍ਰਾਈਟ ਹੀ ਹੋਊਗਾ, ਕਿਉਂਕਿ ਜੇ ਇਹਨਾਂ ਨੇ ਸਟੂਡੈਂਟ ਲੈਣੇ ਆ ਤੇ ਇਹਨਾਂ ਨੂੰ ਪਤਾ ਕਿ ਉਹਨਾਂ ਦੇ ਸਪਾਊਸ ਨੂੰ ਵੀ ਨਾਲ ਅਲਾਓ ਕਰਨਾ ਪਊਗਾ, ਕਿਉਂਕਿ ਪੰਜਾਬ ਤੋਂ ਜਾਂ ਨੌਰਥ ਇੰਡੀਆ ਤੋਂ ਜਿਹੜੇ ਸਟੂਡੈਂਟ ਆਉਂਦੇ ਆ, ਮੈਨੂੰ ਲੱਗਦਾ ਕਿ ਉਹਨਾਂ 'ਚ 40-50% ਜਿਹੜੇ ਸਟੂਡੈਂਟ ਹੁੰਦੇ ਆ ਉਹ ਮੈਰਿਡ ਹੁੰਦੇ ਆ। ਜੇ ਮੈਰਿਡ ਨਹੀਂ ਹੁੰਦੇ ਤੇ ਉਹਨਾਂ ਨੇ ਆਉਣਾ ਹੀ ਨਹੀਂ ਸੀ ਸਟੱਡੀ ਵੀਜ਼ਾ ਤੇ, ਤੇ ਇਹ ਤੋਂ ਸਾਫ਼ ਕਲੀਅਰ ਆ ਇਹ ਇਸ ਕੈਟਾਗਰੀ ਨੂੰ ਜ਼ਿੰਦਾ ਰੱਖਣਗੇ ਜੇ ਇਹਨਾਂ ਨੇ ਸਟੂਡੈਂਟ ਲੈਣੇ ਆ, ਤੇ ਸਟੂਡੈਂਟ ਆਉਣਗੇ ਵੀ ਜ਼ਰੂਰ। ਬਟ ਇਸ ਟਾਈਮ ਅਜੇ ਸਿਰਫ ਇਹਨਾਂ ਨੇ ਉਹੀ ਲੋਕ ਆਪਣੀ ਕੰਟਰੀ 'ਚ ਐਂਟਰ ਕਰਨ ਲਈ ਅਲਾਓ ਕਰਨੇ ਆ ਜਿਨ੍ਹਾਂ ਤੋਂ ਇਹਨਾਂ ਨੂੰ ਕੋਈ ਨਾ ਕੋਈ ਫਾਇਦਾ ਆ, ਜਾਂ ਤਾਂ ਵਿਜ਼ਟਰ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਹਾਲਾਤ ਸੁਧਰਦੇ ਆ, ਕਿਉਂਕਿ ਜਿਹੜਾ ਇਹਨਾਂ ਦਾ ਵਿਜ਼ਟਰ ਤੋਂ ਰੈਵੀਨਿਊ ਆ, ਜਿਹੜੀ ਡੋਮੈਸਟਿਕ ਤੇ ਇੰਟਰਨੈਸ਼ਨਲ ਜਿਹੜੀ ਟੂਰਿਜ਼ਮ ਹੈ ਉਹਨੂੰ ਮਿਲਾ ਕੇ ਜੇ ਵੇਖੀਏ ਤੇ ਉਹ ਸਟੂਡੈਂਟ ਵੀਜ਼ਾ ਤੋਂ ਵੀ ਕਿਤੇ ਉੱਤੇ ਚਲ ਜਾਂਦਾ, ਉਹ ਹੈਗਾ 90 billion ਦੇ ਕਰੀਬ ਪੂਰੇ ਆਲ ਓਵਰ ਦੀ ਕੈਨੇਡਾ, ਜਿਹਦੇ ਚੋਂ 20 billion ਦੇ ਕਰੀਬ ਜਿਹੜਾ ਵਾ ਇੰਟਰਨੈਸ਼ਨਲ ਟੂਰਿਜ਼ਮ ਤੋਂ ਆਉਂਦਾ। ਸੋ ਉਹ ਵੀ ਘੱਟ ਨਹੀਂ ਆ, ਉਹ ਵੀ ਜਿਹੜੇ ਸਟੂਡੈਂਟ ਜਿਹੜੀ ਇੰਡਸਟਰੀ ਆ ਉਹਦੇ ਇਕੁਅਲ ਹੀ ਆ। ਸੋ ਇਹ ਉਹੀ ਲੋਕਾਂ ਨੂੰ ਬੁਲਾਉਣਗੇ ਜਿਨ੍ਹਾਂ ਤੋਂ ਇਹਨਾਂ ਨੂੰ ਫਾਇਦਾ, ਸਟੂਡੈਂਟ ਹੋ ਗਏ ਜਾਂ ਹੋ ਗਏ ਇਹ ਦੂਸਰੇ ਟੂਰਿਸਟ ਹੋ ਗਏ, ਜਾਂ ਫਿਰ ਉਹ ਹੋ ਗਏ ਜਿਨ੍ਹਾਂ ਦੇ ਕੋਲ ਜਿਹੜੇ ਅਸੈਂਸ਼ੀਅਲ ਵਰਕਰ ਦੇ ਵਿੱਚ ਜਿਹੜੇ ਵਰਕ ਪਰਮਿਟ ਹੋਲਡਰ ਆਉਂਦੇ, ਜਾਂ LMIA ਬੇਸਡ ਮੰਨ ਲਓ ਟਰੱਕਰ ਚਾਹੀਦੇ, ਟਰੱਕ ਡਰਾਈਵਰ ਚਾਹੀਦੇ ਆ, ਜਾਂ ਹੋਰ ਹੈਲਥ ਸੈਕਟਰ ਨਾਲ ਰਿਲੇਟਡ ਚਾਹੀਦੇ ਆ, ਜਾਂ ਉਹਨਾਂ ਨੂੰ ਪਹਿਲਾਂ ਇਹ ਜਿਹੜਾ ਵਾ ਪ੍ਰੈਫਰ ਕਰਨਗੇ। ਬਟ ਆਉਣ ਵਾਲੇ ਟਾਈਮ ਦੇ ਵਿੱਚ ਅਜੇ ਨਹੀਂ, ਕੁਛ ਟਾਈਮ ਪਾ ਕੇ ਜਦੋਂ ਥੋੜੇ ਜਿਹੇ ਹਾਲਾਤ ਸੁਧਰਦੇ ਆ, ਜਦੋਂ ਇਹਨਾਂ ਦੀ ਜਿਹੜੀ ਅਨਇੰਪਲੋਇਮੈਂਟ ਰੇਟ ਆ ਉਹ ਡਾਊਨ ਆਉਂਦਾ ਵਾ, ਸਪਾਊਸ ਵੀਜ਼ਾ ਵੀ ਮਿਲਣਗੇ, ਕਿਉਂਕਿ ਸਪਾਊਸ ਵੀਜ਼ਾ ਤੋਂ ਬਿਨਾਂ ਜਿਹੜੇ ਸਟੂਡੈਂਟ ਵੀਜ਼ਾ ਵਾ ਉਹ ਫਿਰ
ਜੇ ਅੱਗੇ 100 ਚੋਂ 90 ਜਿਹੜੇ ਸਟੂਡੈਂਟ ਉਹ ਅਪਲਾਈ ਕਰਦੇ ਸੀ ਬਾਹਰ ਆਉਣ ਲਈ, ਤੇ ਮੈਨੂੰ ਲੱਗਦਾ ਜੇ ਇਹ ਉਹ ਨਾ ਕਰਨਗੇ ਮੈਰਿਜ ਵਾਲੇ ਜਿਹੜੇ ਕਿਸੇ ਸਪਾਊਸ ਵੀਜ਼ਾ ਨਾ ਅਲਾਉ ਕਰਨਗੇ ਤੇ ਉਹ ਜਿਹੜੀ ਰੇਸ਼ੋ ਆ 50-60 ਤੇ ਆ ਜਾਣੀ। ਦੋਸਤੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਕਈ ਵਾਰ ਲੋਕੀ ਮੈਨੂੰ ਪੁੱਛਦੇ ਜ਼ਰੂਰ ਹੈ ਕਿ ਮੇਰੇ ਕੋਲ ਜੀ ਟੂਰਿਸਟ ਵੀਜ਼ਾ ਲੱਗਿਆ ਹੋਇਆ ਪਿਛਲੇ ਸਾਲ ਦਾ, 10 ਸਾਲ ਦਾ ਵੈਲਿਡ ਵੀਜ਼ਾ ਜਾਂ ਪੁਰਾਣਾ ਵਰਕ ਪਰਮਿਟ ਲੱਗਿਆ ਹੋਇਆ ਹੈ ਜਾਂ ਕੋਈ ਸੁਪਰ ਵੀਜ਼ਾ ਲੱਗਿਆ ਹੋਇਆ ਹੈ, ਅਤੇ ਕਿਆ ਮੈਂ ਕੈਨੇਡਾ ਆ ਸਕਦਾ ਜਾਂ ਨਹੀਂ ਆ ਸਕਦਾ, ਕਿਉਂ? ਉਹਦਾ ਇੱਕ ਫਾਰਮੂਲਾ ਤੁਹਾਨੂੰ ਦੱਸ ਰਿਹਾ ਸਕਰੀਨ 'ਤੇ, ਸ਼ਾਇਦ ਤੁਸੀਂ ਦੇਖ ਰਹੇ ਹੋ, ਇਹਨੂੰ ਇਹਨਾਂ ਨੇ ਦੱਸਿਆ ਹੋਇਆ, ਇਸ ਚੀਜ਼ ਨੂੰ ਡਿਸਕ੍ਰਾਈਬ ਕੀਤਾ, ਇਸ ਕੋਲ ਐਸੈਂਸ਼ੀਅਲ ਟਰੈਵਲ। ਐਸੈਂਸ਼ੀਅਲ ਟਰੈਵਲ ਮਤਲਬ ਕਿ ਬਹੁਤ ਹੀ ਜ਼ਰੂਰੀ ਟਰੈਵਲ, ਵਿਚ ਇਜ਼ ਨਾਨ ਡਿਸਕ੍ਰੀਸ਼ਨਰੀ ਐਂਡ ਨਾਨ ਆਪਸ਼ਨਲ, ਮਤਲਬ ਕਿ ਤੁਹਾਡੇ ਕੋਲ ਕੋਈ ਚਾਰਾ ਹੀ ਨਹੀਂ ਹੈ, ਤੁਹਾਨੂੰ ਆਉਣਾ ਹੀ ਪਏਗਾ। ਐਸੈਂਸ਼ੀਅਲ ਟਰੈਵਲ ਕੀ ਹੈ ਦੇਖ ਲਓ, ਟਰੈਵਲ ਇਜ਼ ਐਸੈਂਸ਼ੀਅਲ, ਮੈਂ ਇੱਥੇ ਤੁਹਾਨੂੰ ਸ਼ੋਅ ਕਰ ਦੇਣਾ, ਸ਼ਾਇਦ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ, ਸੁਖਮੰਦ ਆ ਰਿਹਾ ਸਕਰੀਨ 'ਤੇ? ਓਕੇ ਗੁੱਡ। ਸੋ ਫੋਰ ਐਗਜ਼ਾਮਪਲ, ਕਿਸੇ ਕੋਲ ਆਲਰੇਡੀ ਵਰਕ ਪਰਮਿਟ ਹੈ ਅਤੇ ਨੋਰਮਲੀ ਉਹ ਕੈਨੇਡਾ ਪਹਿਲਾਂ ਰਹਿ ਰਿਹਾ ਸੀ, ਅਤੇ ਫਿਰ ਅਗਰ ਉਹ ਚਲਾ ਗਿਆ ਇੰਡੀਆ ਅਤੇ ਮੁੜ ਕੇ ਦੁਬਾਰਾ ਆ ਰਿਹਾ, ਫੋਰ ਐਗਜ਼ਾਮਪਲ ਉਹਦੇ ਕੋਲ ਇੱਕ ਲੈਟਰ ਆਫ ਇੰਪਲੋਇਮੈਂਟ ਹੈ, ਲੈਟਰ ਆਫ ਇੰਟਰੋਡਕਸ਼ਨ, ਜਾਂ ਭਾਵੇਂ ਓਪਨ ਵਰਕ ਪਰਮਿਟ ਤੋਂ ਹੋ ਜਾਂ ਇੰਪਲੋਇਰ ਸਪੈਸਿਫਿਕ ਹੋ, ਜੋਬ ਆਫਰ ਹੋਣਾ ਜ਼ਰੂਰੀ ਹੈ ਉਹਦੇ ਕੋਲ। ਈਵਨ ਦੋ ਇਟ ਇਜ਼ ਲੈਟਸ ਸੇ ਫੋਰ ਐਗਜ਼ਾਮਪਲ ਓਪਨ ਸਪਾਊਸ ਵੀਜ਼ਾ, ਓਪਨ ਵਰਕ ਪਰਮਿਟ, ਲੇਕਿਨ ਜੋਬ ਲੈਟਰ ਹੋਣਾ ਜ਼ਰੂਰੀ ਹੈ। ਅਤੇ ਉਹਦੇ ਬਾਅਦ ਤੀਸਰੀ ਕੰਡੀਸ਼ਨ ਹੈ ਕਿ ਵੀ ਉਹ 14 ਦਿਨ ਕੁਆਰੰਟੀਨ ਮੇ ਰਹਿ ਸਕਦਾ, ਉਹ ਤਾਂ ਚਲੋ ਡੈਟਸ ਓਕੇ। ਸੋ ਡੈਟ ਮੀਨਸ ਕਿ ਅਦਰਵਾਈਜ਼ ਟੈਂਪਰਰੀ ਵਰਕਰ ਲਈ ਮਤਲਬ ਆਉਣਾ ਪੋਸੀਬਲ ਨਹੀਂ ਹੈ, ਕਿਉਂਕਿ ਜਿਹਨਾਂ ਨੂੰ ਸਪਾਊਸ ਵੀਜ਼ਾ ਮਿਲ ਵੀ ਚੁੱਕਿਆ, ਓਪਨ ਵਰਕ ਪਰਮਿਟ ਜਾਂ ਕੋਈ ਨੈਫਟਾ ਵੀਜ਼ਾ ਜਾਂ ਕੋਈ ਇੰਟਰਾ ਕੰਪਨੀ ਟ੍ਰਾਂਸਫਰ ਵੀਜ਼ਾ ਹੈ, ਕਿਸੇ ਹੋਰ ਤਰੀਕੇ ਨਾਲ ਅਗਰ ਹੋਲੀਡੇ ਮੇਕਰ ਵੀਜ਼ਾ ਕਿਸੇ ਨੂੰ ਅਗਰ ਓਪਨ ਵਰਕ ਪਰਮਿਟ ਮਿਲਿਆ ਹੋਇਆ, ਫੋਰ ਐਗਜ਼ਾਮਪਲ ਕਈ ਲੋਕ ਮੈਨੂੰ ਪਤਾ ਹੈ ਜਿਸ ਤਰ੍ਹਾਂ ਜਿਹਨਾਂ ਨੇ ਮੈਰਿਜ ਐਪਲੀਕੇਸ਼ਨ ਲਾਈ ਸੀ, ਪੀ ਆਰ ਦੀ ਐਪਲੀਕੇਸ਼ਨ, ਪਰ ਉਹਨਾਂ ਨੂੰ ਵਰਕ ਪਰਮਿਟ ਮਿਲ ਗਿਆ ਜਿਹੜਾ ਇਨੀਸ਼ੀਅਲ 1 ਸਾਲ ਦਾ, ਲੇਕਿਨ ਉਹ ਚਲੇ ਗਏ ਇੰਡੀਆ, ਉੱਥੇ ਫਸ ਗਏ, ਹੁਣ ਮੁੜ ਕੇ ਆ ਨਹੀਂ ਸਕਦੇ, ਉਹ ਆ ਕਿਸ ਨਹੀਂ ਸਕਦੇ, ਕਿਉਂਕਿ ਉਹਨਾਂ ਦਾ ਆਉਣਾ ਐਸੈਂਸ਼ੀਅਲ ਨਹੀਂ ਹੈ। ਅਗਰ ਜਦ ਤੱਕ ਉਹਨਾਂ ਕੋਈ ਜੋਬ ਆਫਰ ਨਹੀਂ ਹੈ, ਯੂ ਕੈਨ ਸੀ ਔਨ ਦ ਸਿੰਗ, ਤੁਹਾਡੇ ਕੋਲ ਜੋਬ ਆਫਰ ਜ਼ਰੂਰੀ ਹੈ ਤਾਂ ਹੀ ਐਸੈਂਸ਼ੀਅਲ ਬਣੇਗਾ, ਅਦਰਵਾਈਜ਼ ਐਸੈਂਸ਼ੀਅਲ ਨਹੀਂ ਬਣ ਸਕਦਾ। ਸੋ ਅਗਰ ਆਪਣੇ ਇੰਪਲੋਇਰ ਤੋਂ ਅਗਰ ਜੇ ਤੁਹਾਡੇ ਕੋਲ ਅਗਰ ਰਾਬਤਾ ਹੈ, ਤਾਂ ਇੰਪਲੋਇਰ ਨੂੰ ਕਹਿ ਦਿਓ ਮੈਨੂੰ ਇੱਕ ਜੋਬ ਲੈਟਰ ਦੇ ਦਿਓ, ਐਂਡ ਦੈਟ ਇਜ਼ ਆਲ ਇਟ ਇਜ਼। ਜਿਹੜੇ ਰੈਗੂਲਰ ਵਿਜ਼ਟਰ ਵੀਜ਼ਾ ਵਾਲੇ ਆ, ਰੈਗੂਲਰ ਵਿਜ਼ਟਰ ਵੀਜ਼ਾ ਨਾ ਤੁਹਾਡਾ ਫਰੈਸ਼ ਵੀਜ਼ਾ ਲੱਗ ਸਕਦਾ, ਨਾ ਤੁਸੀਂ ਆਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਇਟ ਇਜ਼ ਨਾਟ ਪੋਸੀਬਲ ਕਿ ਤੁਹਾਨੂੰ ਐਂਟਰੀ ਮਿਲੇਗੀ। ਸਕਰੀਨ 'ਤੇ ਸਾਰਾ ਲਿਖਿਆ ਹੋਇਆ, ਬਿਲਕੁਲ ਐਗਜੈਕਟਲੀ ਕਲੀਅਰਲੀ ਲਿਖਿਆ ਹੋਇਆ ਕਿ ਇਟ ਇਜ਼ ਨਾਟ ਐਸੈਂਸ਼ੀਅਲ ਫੋਰ ਯੂ ਟੂ ਕਮ। ਸੋ ਇਹ ਮੈਂ ਗੱਲ ਤੁਹਾਨੂੰ ਕਲੀਅਰ ਕਰਨਾ, ਕਿਉਂਕਿ ਕਈ ਲੋਕ ਮੈਨੂੰ ਪੁੱਛਦੇ ਹੈ ਕਿ ਵੀ ਮੇਰਾ ਤਾਂ ਵੀਜ਼ਾ ਲੱਗਿਆ ਹੋਇਆ, ਮੈਂ ਕਿਉਂ ਨਹੀਂ ਆ ਸਕਦਾ। ਇੱਕ ਨੇ ਤਾਂ ਮੈਨੂੰ ਇਹ ਕਿਹਾ ਕਿ ਮੈਨੂੰ ਕਿਹਾ ਕਿ ਵੀ ਤੁਸੀਂ ਜਾ ਕੇ ਨਾ ਉਹ ਮਿਨਿਸਟਰ ਨੂੰ ਮੇਰੀ ਉਹ ਕਰੋ, ਰਿਕੁਐਸਟ ਕਰੋ ਕਿ ਮੈਨੂੰ ਤੁਸੀਂ ਵੀਜ਼ਾ ਕਿਉਂ ਦਿੱਤਾ ਹੈ, ਮੈਨੂੰ ਆਉਣ ਦਿੱਤਾ ਜਾਏ, ਅਦਰਵਾਈਜ਼ ਮੈਨੂੰ ਵੀਜ਼ਾ ਦੇਣ ਦਾ ਕੀ ਫਾਇਦਾ ਹੋਇਆ। ਮੈਂ ਕਿਹਾ ਵੀ ਮੈਂ ਇਸ ਤਰ੍ਹਾਂ ਦੀ ਕੋਈ ਰਿਕੁਐਸਟ ਨਹੀਂ ਕਰਨੀ, ਇਟਸ ਨਾਟ ਪੋਸੀਬਲ ਫੋਰ ਮੀ। ਇਹ ਤੁਹਾਡੇ ਆਪਣੇ ਇਕੱਲੇ ਲਈ ਨਹੀਂ ਹੈ, ਇਹ ਪੂਰੇ ਬਲੈਂਕਟ ਪੋਲਿਸੀ ਹੈ ਸਾਰਿਆਂ ਲਈ। ਸੋ ਉਹਨਾਂ ਲਈ ਹੈ ਕਿ ਵੀ ਤੁਸੀਂ ਵੇਟ ਐਂਡ ਵਾਚ, ਇਹ ਤੁਸੀਂ ਇਸ ਵਕਤ ਨਹੀਂ ਆ ਸਕਦੇ, ਅਨਲੈਸ ਦ ਫੈਕਟਰ ਜਿਹੜੇ ਹੁਣ ਆਪਾਂ ਡਿਸਕਸ ਕਰ ਚੁੱਕੇ, ਅਨਲੈਸ ਯੂ ਹੈਵ ਅ ਜੋਬ ਆਫਰ। ਜੇਕਰ ਜੋਬ ਆਫਰ ਹੈ, ਸਪੈਸ਼ਲੀ LMIA ਸਪੈਸੀਫਿਕ ਅਗਰ ਜੋਬ ਆਫਰ ਹੈ, ਤਾਂ ਫਿਰ ਤੁਸੀਂ ਉਹਦੇ ਬਾਅਦ ਵੀ ਇੱਕ ਉਹਨਾਂ ਦੀ ਇੱਕ ਇਮੀਗ੍ਰੇਸ਼ਨ ਦੀ ਈਮੇਲ ਦਿੱਤੀ ਹੋਈ ਹੈ ਵੈਬਸਾਈਟ 'ਤੇ, ਤੁਸੀਂ ਉਹਨਾਂ ਨੂੰ ਈਮੇਲ ਕਰਕੇ ਆਪਣਾ LMIA ਦਿਖਾਓ, ਵਰਕ ਜਿਹੜੇ ਜੋਬ ਆਫਰ ਵਗੈਰਾ ਉਹ ਸਾਰਾ ਉਹ ਦਿਖਾਓ। ਫਿਰ ਜਦ ਤੱਕ ਤੁਹਾਨੂੰ ਇੱਕ ਕਲੀਅਰੈਂਸ ਲੈਟਰ ਇਸ਼ੂ ਕਰਦੇ, ਉਹਦੇ ਵਿੱਚ ਸੀਲ ਲੱਗੀ ਹੁੰਦੀ ਹੈ ਉਹਨਾਂ ਦੀ ਇਮੀਗ੍ਰੇਸ਼ਨ ਦੀ, ਉਹਨੂੰ ਲੈ ਕੇ ਫਿਰ ਤੁਸੀਂ ਜਾਓਗੇ ਏਅਰਪੋਰਟ, ਉਸ ਲੈਟਰ ਦੇ ਬਗੈਰ ਤੁਹਾਨੂੰ ਉਹਨਾਂ ਨੇ ਬੋਰਡਿੰਗ ਨਹੀਂ ਦੇਣੀ, ਐਂਡ ਦੈਟ ਇਜ਼ ਦ ਪ੍ਰੋਬਲਮ। ਇਟ ਵਿਲ ਨਾਟ ਬੀ ਗਿਵਨ ਟੂ ਐਵਰੀਬਡੀ, ਓਨਲੀ ਫੋਰ ਸਿਲੈਕਟ ਕੇਸਿਸ, ਜਿੱਥੇ ਉਹ ਸਮਝਦੇ ਹਾਂ ਕਿ ਵੀ ਇਹ ਨਾਨ ਅਸੈਂਸ਼ੀਅਲ ਨਹੀਂ ਹੈ। ਸੋ ਜਿਸ ਤਰ੍ਹਾਂ ਐਗਜ਼ਾਮਪਲ ਦੱਸਿਆ, ਜਿਹੜੇ ਫੂਡ ਸ਼ੋਰਟੇਜ ਵਰਕਰ ਰਹੇ ਹੈ, ਜਿਹੜੇ BC ਵਿੱਚ ਜਿਹੜੇ ਖੇਤਾਂ 'ਚ ਕੰਮ ਕਰ ਰਹੇ ਹੈ, ਉਹ ਇੱਕ ਸ਼ੋਰਟੇਜ ਹੈ। ਜਿਹੜੇ ਡਰਾਈਵਿੰਗ ਕੰਮ ਕਰ ਰਹੇ ਹੈ, ਜਿਹੜੇ ਟਰਾਂਸਪੋਰਟੇਸ਼ਨ ਕਰ ਰਹੇ ਹੈ ਬਿਟਵੀਨ US ਐਂਡ ਕੈਨੇਡਾ, ਸਮਾਨ ਲੈ ਕੇ ਪ੍ਰੋਡਿਊਸ ਵਗੈਰਾ, ਗਰੋਸਰੀ ਵਗੈਰਾ ਟਰਾਂਸਫਰ ਕਰ ਰਹੇ ਹੈ, ਮੈਨੂੰ ਕਿਸੇ ਨੇ ਕਿਹਾ ਕਿ ਵੀ ਮੈਂ ਤਾਂ ਦੁਬਈ ਦਾ ਡਰਾਈਵਰ ਹੈ, ਮੇਰਾ ਵੀ ਅਸੈਂਸ਼ੀਅਲ ਕਰਾਓ ਜੀ, ਮੈਂ ਕਿਹਾ ਇਟਸ ਨਾਟ ਪੋਸੀਬਲ। ਸੋ ਐਨੀਵੇ, ਸੋ ਡਰਾਈਵਰ ਦਾ ਕੰਮ ਹੈ, ਐਗਰੀਕਲਚਰ ਵਾਲੇ ਕੰਮ ਹੈ, ਜਿਹੜੇ ਨਰਸਿਸ ਵਾਲੇ ਹੈ, ਨਰਸਿਸ, ਡਾਕਟਰਸ, ਫਾਰਮਾਸਿਸਟ, ਨਰਸਿੰਗ ਅਸਿਸਟੈਂਟ, ਜਿਹੜੇ ਨਰਸਿੰਗ ਹੋਮ 'ਚ ਕੰਮ ਕਰ ਰਹੇ ਹੈ, ਇਹ ਸਾਰਾ ਐਸੈਂਸ਼ੀਅਲ ਵਰਕਰ ਹੈ ਦੀ ਕੈਟੇਗਰੀ ਹੈ। ਸੋ ਇਹ ਆ ਸਕਦੇ ਹੈ, ਬਾਕੀ ਕੋਈ ਨਹੀਂ ਆ ਸਕਦੇ ਇਸ ਵਕਤ। ਸੋ ਅਨਫੋਰਚੁਨੇਟਲੀ ਡੈਟ ਇਜ਼ ਵਾਟ ਇਟ ਇਜ਼। ਦੋਸਤੋ, ਅਗਰ ਜੇ ਤੁਹਾਡੇ ਕੋਲ ਅਗਰ ਸਪਾਊਸ, ਚਲੋ ਸਪਾਊਸ ਵੀਜ਼ਾ ਤਾਂ ਆਪਾਂ ਜਸਟ ਪੁੱਟ ਇਨ ਔਨ ਬੈਕ ਬਰਨਰ, ਜੇਕਰ ਹੁਣ ਇੰਡੀਆ ਦੇ ਐਗਜ਼ਾਮੀਨੇਸ਼ਨ ਦੇ ਰਿਜ਼ਲਟ ਆਉਣਾ ਸ਼ੁਰੂ ਹੋ ਗਿਆ, ਮੇਰੇ ਖਿਆਲ 12ਵੀਂ ਕਲਾਸ ਦੇ, ਕੱਲ੍ਹ ਪਰਸੋਂ ਮੈਂ ਦੇਖ ਰਿਹਾ ਸੀ ਦਿੱਲੀ ਦੇ ਐਗਜ਼ਾਮੀਨੇਸ਼ਨ, ਲੋਕਾਂ ਦੇ ਕਿਸੇ ਦੇ 95%, ਕਿਸੇ ਦੇ 100%, ਕਿਸੇ ਦੇ ਕੁਛ ਪਰਸੈਂਟ, ਬਹੁਤ ਹੀ ਹਾਈ ਮਾਰਕਸ ਉਹਨਾਂ ਨੇ ਚੱਕੇ ਹੋਏ ਹੈ।
ਸੋ ਜੇ ਤਾਂ ਅਗਰ ਤੁਹਾਡੇ ਕੋਲ ਮਾਰਕਸ ਵਧੀਆ ਮਾਰਕਸ ਹੈ ਇੰਗਲਿਸ਼ ਦਾ, ਤੁਸੀਂ ਅਗਰ ਆਈਲੈਸ ਹੈ ਜਾਂ ਡੂਓਲਿੰਗੋ ਲੈ ਸਕਦੇ ਹੋ, ਅਗਰ ਇਹ ਦੋ ਚੀਜ਼ਾਂ ਹੈ ਤੁਹਾਡੇ ਕੋਲ ਤਾਂ ਇਮੀਡੀਏਟਲੀ ਤੁਸੀਂ ਈਮੇਲ ਕਰੋ ਆਪਣੇ ਦੋਨੋਂ ਇਹ ਡਾਕੂਮੈਂਟਸ। ਸੋ ਜੋ ਵੀ ਤੁਹਾਡੀ ਜਿਹੜੀ ਪ੍ਰੈਫਰੈਂਸ ਹੈ, ਭਾਵੇਂ ਕਾਮਰਸ ਪੜ੍ਹਨਾ, ਸਾਇੰਸ ਪੜ੍ਹਨਾ, ਡਿਪਲੋਮਾ, ਹੋਸਪਿਟੈਲਿਟੀ, ਐਨੀਥਿੰਗ, ਸੋ ਅਸੀਂ ਤੁਹਾਨੂੰ ਇੱਕ ਤੁਹਾਨੂੰ ਸਰਵਿਸ ਦਿਆਂਗੇ, ਐਡਮਿਸ਼ਨ ਕਰਾ ਕੇ ਦਿਆਂਗੇ ਐਨੀਵੇਅਰ ਇਨ ਕੈਨੇਡਾ, ਨਾਟ ਓਨਲੀ ਕਿ ਬਈ ਓਨਲੀ ਇਨ ਬੀ ਸੀ ਅਲਬਰਟਾ ਸਮਥਿੰਗ, ਐਨੀਵੇਅਰ ਇਨ ਕੈਨੇਡਾ ਤੁਸੀਂ ਤਿੰਨ ਚਾਰ ਸ਼ਾਰਟਲਿਸਟ ਕਰਕੇ ਦੱਸ ਦਿਓ, ਵੀ ਵਿਲ ਅਪਲਾਈ, ਵੀ ਵਿਲ ਗੈਟ ਦ ਐਡਮਿਸ਼ਨ ਲੈਟਰ ਹੋਪਫੁਲੀ ਕੁਇਕ ਇਨਫ ਜੇਕਰ ਸਭ ਕੁਛ ਆਲਰੇਡੀ ਹੈ, ਅਤੇ ਸਟੱਡੀ ਵੀਜ਼ਾ ਤੁਹਾਡੀ ਫਾਈਲ ਆਪਾਂ ਸਬਮਿਟ ਕਰ ਸਕਦੇ ਹਾਂ। ਸੋ ਆਈ ਐਮ ਥਿੰਕਿੰਗ ਬਿਫੋਰ ਸੈਪਟੈਂਬਰ ਦਿਸ ਇਜ਼ ਅ ਗੋਲਡਨ ਚਾਂਸ ਫੋਰ ਪੀਪਲ ਟੂ ਗੈਟ ਮੈਕਸੀਮਮ ਐਜ ਮੈਨੀ ਸਟੱਡੀ ਸਬਮਿਸ਼ਨਸ ਐਂਡ ਸਟੱਡੀ ਫਸਟ ਇਜ਼ ਅਪਰੂਵਲ। ਸਰ ਇੱਥੇ ਦੋ ਤਿੰਨ ਗੱਲਾਂ, ਮਤਲਬ ਮੈਂ ਛੋਟੀਆਂ ਛੋਟੀਆਂ ਮਤਲਬ ਮੇਨ ਜਿਹੜੀਆਂ ਗੱਲਾਂ ਉਹ ਮੈਂ ਦੱਸ ਦੇਣਾ ਚਾਹੂੰਗਾ ਕਿ ਇੱਕ ਤਾਂ ਜਿਹੜੇ ਸਟੂਡੈਂਟ ਆ ਉਹ ਕਿਸੇ ਚੰਗੀ ਯੂਨੀਵਰਸਿਟੀ ਜਾਂ ਕਿਸੇ ਚੰਗੇ ਕਾਲਜ ਵਿੱਚ ਹੀ ਐਡਮਿਸ਼ਨ ਲੈਣ, ਕਿਉਂਕਿ ਇਹ ਨਾ ਹੋਵੇ ਕੱਲ ਨੂੰ ਕਿਤੇ ਫੀਸ ਰੀਫੰਡ ਦੀ ਨੌਬਤ ਆ ਜੇ, ਤੇ ਜਿਵੇਂ ਕੁਛ ਜਿਹੜੇ ਕਿਊਬਿਕ ਦੇ ਕੁਛ ਕਾਲਜਸ ਆ ਜਿਹੜੇ ਪ੍ਰਾਈਵੇਟ ਆ ਉਹ ਵੀ ਐਡਮਿਸ਼ਨ ਦੇ ਸਕਦੇ ਆ, ਤੇ ਉਹਨਾਂ ਉਹ ਪੋਸਟ ਗ੍ਰੈਜੂਏਟ ਵਰਕ ਪਰਮਿਟ ਲਈ ਐਲੀਜੀਬਲ ਵੀ ਨੇ ਜਿਹੜੇ ਉਹਨਾਂ ਦੇ DLI ਨੰਬਰ ਨੇ। ਬਟ ਇਹ ਨਾ ਹੋਵੇ ਵੀ ਜਦੋਂ ਤੁਸੀਂ ਫੀਸ ਰੀਫੰਡ ਕਰਾਉਣੀ ਹੋਵੇ ਤੇ ਉਹੀ ਬੈਂਕਰਪਟ ਹੋ ਜਾਣ, ਤੇ ਇਹਨਾਂ ਗੱਲਾਂ ਦਾ ਖਿਆਲ ਰੱਖਿਓ। ਵੀਜ਼ਾ ਨਹੀਂ ਲੱਗਦਾ ਤੇ ਤੁਸੀਂ ਉਹਦੀ ਜਿਹੜੀ ਫੀਸ ਹੈ ਉਹਨੂੰ ਰੀਫੰਡ ਕਰੋਗੇ, ਕਿਉਂਕਿ ਜੇ ਰਿਟਰਨ ਦੇ ਵਿੱਚ ਨਹੀਂ ਹੁੰਦਾ ਫਿਰ ਸਟੂਡੈਂਟ ਨੂੰ ਵੀ ਇਸ ਚੀਜ਼ ਦਾ ਕੋਈ ਫਾਇਦਾ ਨਹੀਂ ਆ, ਕਿਉਂਕਿ ਇਹ ਕੱਲ ਨੂੰ ਕੋਈ ਵੀ ਮੁੱਕਰ ਸਕਦਾ ਕਿਤੇ ਵੀ, ਮਤਲਬ ਉਹਦਾ ਜੇ ਰਿਟਰਨ 'ਚ ਆ ਫਿਰ ਹੀ ਉਹਦੀ ਕੋਈ ਵੈਲਿਊ ਆ। ਦੂਸਰੀ, ਜਿਨ੍ਹਾਂ ਨੂੰ ਲੱਗਦਾ ਕਿ ਸਾਡੇ ਬੈਨ ਜਿਹੜੇ ਉਹ ਨਹੀਂ ਆ ਸਕਦੇ, ਜਿੰਨੇ ਜਿੰਨੀ ਰਿਕੁਆਇਰਮੈਂਟ ਇਹਨਾਂ ਦੀ, ਤੇ ਉਹ ਅਜੇ ਨਾ ਅਪਲਾਈ ਕਰਨ, ਇਸ ਚੀਜ਼ ਦੀ ਵੇਟ ਕਰਨ, ਤੇ ਜੇ ਕਿਸੇ ਨੂੰ ਲੱਗਦਾ ਕਿ ਉਹਦੇ ਬੈਂਡ ਆ ਸਕਦੇ, ਉਹਨੂੰ ਥੋੜਾ ਬਹੁਤ ਡਾਊਟ ਆ ਜਾਂ 5.5 ਰਹਿ ਸਕਦੇ ਕਿਸੇ 'ਚੋਂ ਜਾਂ ਇਸ ਤਰ੍ਹਾਂ ਕਰਕੇ ਉਹਨੂੰ ਡਾਊਟ ਆ, ਉਹ ਛੋਟੇ ਕੋਰਸਿਸ ਦੇ ਵਿੱਚ ਜਾਵੇ, 1 ਸਾਲ ਵਾਲੇ ਜਾਂ ਜਿਹੜੇ ਜਿਹੜੇ ਜਿਵੇਂ ਕੁੱਕਰੀ ਦਾ ਕੋਰਸ ਹੋ ਗਿਆ ਜਾਂ ਇਹੋ ਜਿਹੇ ਕੋਰਸ ਹੋ ਗਏ ਕਿ ਜਿਨ੍ਹਾਂ ਦੇ ਵਿੱਚ ਵੀਜ਼ਾ ਆਫੀਸਰ ਕਈ ਵਾਰੀ ਕਹਿ ਦਿੰਦਾ ਕਿ ਜੇ ਬੈਂਡ ਇਹਦੇ ਘੱਟ ਵੀ ਆ ਇਹਨੂੰ ਵੀਜ਼ਾ ਦੇ ਦਿਓ, ਕਿਉਂਕਿ ਇਹਦੀ ਸਟੱਡੀ ਜਿਹੜੀ ਆ ਉਹ ਜ਼ਿਆਦਾ ਪ੍ਰੈਕਟੀਕਲ ਬੇਸਡ ਆ, ਉਹਦੇ ਵਿੱਚ ਥਿਊਰੀ ਘੱਟ ਆ, ਜਾਂ ਇਹੋ ਜਿਹੀਆਂ ਚੀਜ਼ਾਂ ਵੀਜ਼ਾ ਆਫੀਸਰ ਨੋਟ ਕਰਦੇ ਆ ਜਦੋਂ ਇਹ ਕੈਪਸ ਨੋਟ ਆਉਂਦੇ ਆ, ਜਦੋਂ ਆਪਾਂ ਉਹਨਾਂ ਨੂੰ ਵੇਖਦੇ ਆ, ਡਿਸਕਸ ਕਰਦੇ, ਫਿਰ ਉਹਦੇ 'ਚੋਂ ਇਹ ਗੱਲਾਂ ਨਿਕਲ ਕੇ ਆਉਂਦੀਆਂ। ਸੋ ਜੇ ਕਿਸੇ ਨੂੰ ਲੱਗਦਾ ਹੈ ਕਿ ਮੈਂ ਇੱਕ ਅੱਧੇ ਮੋਡਿਊਲ 'ਚੋਂ ਮੇਰੇ ਬੈਂਡ 6 ਨਹੀਂ ਆ ਸਕਦੇ, ਤੇ ਉਹ ਇਹੋ ਜਿਹੇ ਕੋਰਸਿਸ ਦੇ ਵਿੱਚ ਹੀ ਜਾਵੇ, ਕਿਉਂਕਿ ਜੇ ਉਹ ਜਾਂਦਾ ਹੈ ਕਿਸੇ, ਮੰਨ ਲਓ 4 ਸਾਲ ਦੀ ਡਿਗਰੀ ਲੈ ਲੈਂਦੇ ਜੇ ਔਰ ਸਕੋਰ ਤੁਹਾਡਾ ਜਿਹੜਾ ਰਹਿ ਜਾਂਦਾ ਵਾ 2 ਚੋਂ 5.5 ਜਾਂ 1 ਚੋਂ, ਤੇ ਵੀਜ਼ਾ ਆਫੀਸਰ ਵੀ ਫਿਰ ਉੱਥੇ ਮਜਬੂਰ ਹੋਊਗਾ ਸ਼ਾਇਦ ਉਹ ਵੀਜ਼ਾ ਰਿਫਿਊਜ਼। ਹਾਂ, ਹਾਲਾਂਕਿ ਹੁਣ ਪ੍ਰੈਫਰ ਕੀਤਾ ਜਾਊਗਾ ਕਿ ਘੱਟ ਤੋਂ, ਮਤਲਬ ਵੀਜ਼ਾ ਆਫੀਸਰ ਇਹ ਸੋਚੂਗਾ ਕਿ ਉਹ ਕੋਸ਼ਿਸ਼ ਕਰੂਗਾ ਕਿ ਮੈਂ ਘੱਟ ਤੋਂ ਘੱਟ ਸਟੂਡੈਂਟ ਨੂੰ ਰਿਫਿਊਜ਼ ਕਰਾਂ, ਬਟ ਕਿਤੇ ਜਦੋਂ ਤੁਸੀਂ ਫਿਰ ਉਹਨੂੰ ਪੂਰਾ ਕਲੀਅਰ ਚਾਂਸ ਦਿਓਗੇ ਫਿਰ ਉੱਥੇ ਵੀ ਉਹ ਮਜਬੂਰ ਹੋਊਗਾ ਜਿਹੜਾ ਵੀਜ਼ਾ ਰਿਫਿਊਜ਼ ਕਰਨ ਲਈ। ਸੋ ਇਸ ਚੀਜ਼ ਨੂੰ ਵੇਖ ਕੇ ਇਹ ਨਾ ਹੋਵੇ ਕਿ ਤੁਸੀਂ ਸਿਰਫ ਐਡਮਿਸ਼ਨ ਲੈਣ ਦੀ ਕਰੋ ਜੀ, ਤੁਹਾਡੇ ਜਿਹੜੇ ਸਕੋਰ ਹੈ ਤੁਹਾਨੂੰ ਲੱਗਦਾ ਵੀ ਆ ਕਿ ਘੱਟ ਆਉਣਾ, ਜਾਂ ਪਲੱਸ ਟੂ ਦੇ ਜਿਹੜੇ ਪਲੱਸ ਟੂ 'ਚ ਜਿਹੜੇ ਇੰਗਲਿਸ਼ ਦੇ ਤੁਹਾਡੇ ਮਾਰਕਸ ਆ ਉਹਨਾਂ 'ਤੇ ਵੀ ਬਹੁਤ ਕੁਛ ਡਿਪੈਂਡ ਕਰੂਗਾ ਇਸ ਟਾਈਮ, ਅਤੇ ਉਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਹੀ ਤੁਸੀਂ ਆਪਣੀ ਐਡਮਿਸ਼ਨ ਲਿਓ, ਕਿ ਇਹ ਨਾ ਹੋਵੇ ਤੁਹਾਡੇ ਬੈਂਡ ਸਕੋਰ ਤੁਹਾਨੂੰ ਲੱਗੇ ਘੱਟ ਆਉਣਾ ਅਤੇ ਤੁਸੀਂ ਲੈ ਲਓ ਡਿਗਰੀ ਦੇ ਵਿੱਚ ਜਾ ਕੇ ਐਡਮਿਸ਼ਨ 4 ਸਾਲ ਦੀ, ਅਤੇ ਬਾਅਦ 'ਚ ਤੁਹਾਡਾ ਵੀਜ਼ਾ ਰਿਫਿਊਜ਼ ਹੋ ਜਾਵੇ। That's a good idea. That's a good idea. ਅਤੇ ਚੰਗੇ ਕਾਲਜ ਅਤੇ ਚੰਗੀ ਯੂਨੀਵਰਸਿਟੀ ਦੇ ਵਿੱਚ ਹੀ ਐਡਮਿਸ਼ਨ ਲਓ, ਕਿਉਂਕਿ ਉਹ ਬੈਂਕਰਪਟ ਜਿਹੜੇ ਆ ਇਹ ਨਾ ਹੋ ਜਾਣ ਜਦੋਂ ਤੁਹਾਡੀ ਫੀਸ ਵਾਪਸ ਆਉਣੀ ਹੋਵੇ, ਫਿਰ ਤੁਹਾਡਾ ਸ਼ਾਇਦ ਕੁਛ ਨਹੀਂ ਬਣ ਸਕਦਾ। ਤੇ ਰਿਟਰਨ ਦੇ ਵਿੱਚ ਲਓ ਕਾਲਜ ਜਾਂ ਯੂਨੀਵਰਸਿਟੀ ਦੇ ਕੋਲੋਂ ਕਿ ਅਸੀਂ ਜਿਹੜੀ ਤੁਹਾਡੀ ਫੀਸ ਆ, ਜੇ ਤੁਹਾਨੂੰ ਵੀਜ਼ਾ ਨਹੀਂ ਮਿਲਦਾ ਤੇ ਅਸੀਂ ਜਿਹੜੀ ਵੀ $200-$300 ਫੀਸ ਕੱਟਦੇ ਉਹ ਕੱਟ ਕੇ ਤੇ ਤੁਹਾਨੂੰ ਬਾਕੀ ਫੀਸ ਜਿਹੜੀ ਉਹ ਰੀਫੰਡ ਕਰਨੀ। ਦੱਸ ਕੋ ਰਾਜਾ, ਦੱਸ ਕੋ। ਚਲੋ ਜਾਂਦੀ ਜਾਂਦੀ ਸੁਖਮਨ, ਮੈਂ ਇੱਕ ਹੋਰ ਜਿਹੜੇ ਲੋਕ ਦੇਖ ਰਹੇ ਉਹਨਾਂ ਨੂੰ ਇੱਕ ਅਪਡੇਟ ਹੋਰ ਦੇ ਦਿਆਂ। ਇਮੀਗ੍ਰੇਸ਼ਨ ਦੀ ਕੱਲ ਪਰਸੋਂ ਹੀ ਇੱਕ ਅਪਡੇਟ ਹੋਰ ਆਈ ਹੈ, ਜਿਹੜੇ ਆਲਰੇਡੀ ਕੈਨੇਡਾ ਆ ਚੁੱਕੇ ਹੈ, ਜਿਹੜੇ ਸਟੂਡੈਂਟ ਹੋ ਜਾਂ ਤੁਸੀਂ ਵਰਕਰ ਹੋ ਜਾਂ ਵਿਜ਼ਟਰ ਪਰਮਿਟ 'ਤੇ ਆਏ ਹੋ, ਤੁਸੀਂ ਇੱਥੇ ਰਹਿ ਰਹੇ ਹੋ, ਲੇਕਿਨ ਅਗਰ ਤੁਹਾਡਾ ਵੀਜ਼ਾ ਐਕਸਪਾਇਰ ਕਰ ਗਿਆ ਤੁਹਾਡਾ ਜਿਹੜਾ 6 ਮੰਥ ਐਕਸਪਾਇਰ ਕਰ ਗਿਆ। ਪਹਿਲਾਂ ਹੁੰਦਾ ਸੀ ਕਿ ਵਿਦਇਨ 90 ਡੇਜ਼ ਤੁਸੀਂ $200 ਦੇ ਕੇ ਦੁਬਾਰਾ ਉਹਨੂੰ ਆਪਣਾ ਇੱਕ ਰੀਸਟੋਰ ਕਰਾ ਸਕਦੇ ਸੀ। ਹੁਣ ਸਰਕਾਰ ਇੱਥੇ ਇਸ ਤੋਂ ਪਤਾ ਲੱਗਦਾ ਕਿ ਸਰਕਾਰ ਨੂੰ ਤੁਹਾਡੇ ਪੈਸੇ ਦੀ ਕਿੰਨੀ ਲੋੜ ਹੈ। ਸਰਕਾਰ ਨਹੀਂ ਚਾਹੁੰਦੀ ਕਿ ਵੀ ਤੁਸੀਂ ਇੱਥੋਂ ਕੋਈ ਆਪਣਾ ਵਾਇਲੇਟ ਕਰਕੇ ਕੋਈ ਤੁਹਾਨੂੰ ਡਿਪੋਰਟ ਕੀਤਾ ਜਾਏ ਕੁਛ ਹੋਰ। ਸਰਕਾਰ ਕਹਿ ਰਹੀ ਹੈ ਕੋਈ ਚੱਕਰ ਨਹੀਂ, 90 ਡੇਜ਼ ਨਹੀਂ, ਤੁਸੀਂ ਪੂਰੇ ਸਾਲ ਭਰ ਕਰਦੇ ਰਹੋ, ਵੀ ਡੋਂਟ ਕੇਅਰ, ਅਸੀਂ ਤੁਹਾਨੂੰ ਰਿਸਟੋਰ ਕਰ ਦਿਆਂਗੇ। ਇਹਦੇ ਨਾਲ ਪਤਾ ਲੱਗਦਾ ਕਿ ਵੀ ਇਮੀਗ੍ਰੇਸ਼ਨ 'ਤੇ ਕਿੰਨਾ ਦਬਾਅ ਹੈ ਐਪਲੀਕੇਸ਼ਨਸ ਜਾਂ ਉਹਨੂੰ ਠੀਕ ਕਰਨ ਦਾ ਜਾਂ ਜਿਹੜੇ ਰੈਵਨਿਊ ਦਾ। ਇੱਕ ਚੀਜ਼ ਤੁਹਾਨੂੰ ਵੀ ਸ਼ਾਇਦ ਪਤਾ ਨਹੀਂ ਲੋ ਤੁਹਾਨੂੰ ਕਿ ਖਬਰ ਮੈਂ ਵੀ ਇੱਕ ਆਪਣਾ ਅਪਡੇਟ ਰੱਖਿਆ ਸੀ ਯੂਟਿਊਬ 'ਤੇ ਕਿ ਇਮੀਗ੍ਰੇਸ਼ਨ ਜਿਹੜਾ ਮਹਿਕਮਾ, ਇਮੀਗ੍ਰੇਸ਼ਨ ਡਿਪਾਰਟਮੈਂਟ ਹੈ, ਇਸ ਵਕਤ ਜਿਹੜੇ ਵਿਦ ਇਨ ਕੈਨੇਡਾ ਜਿਹੜੇ ਕੰਮ ਕਰ ਰਹੇ ਹੈ
75% ਇੰਪਲੋਈਜ਼ ਇਹ ਫਰਲੋਡ ਹੈ। ਫਰਲੋਡ ਮਤਲਬ ਇਹਨਾਂ ਕੋਲ ਜੋਬ ਨਹੀਂ ਹੈ, ਜਾਂ ਤਾਂ ਘਰੋਂ ਕੰਮ ਕਰ ਰਹੇ ਹੈ ਜਾਂ ਪੂਰੇ ਘੰਟੇ ਨਹੀਂ ਇਹਨਾਂ ਕੋਲ। ਤੁਸੀਂ ਇਹ ਸੋਚ ਕੇ ਦੇਖੋ ਕਿ ਇਮੀਗ੍ਰੇਸ਼ਨ ਆਫਿਸਰ, ਸਿਟੀਜ਼ਨਸ਼ਿਪ ਆਫਿਸਰ, ਜਿਹੜੇ ਇੰਟਰਨਲ ਜਿਹੜੇ ਹੈੱਡਕੁਆਰਟਰ ਦੇ ਕਾਲ ਸੈਂਟਰ ਵਾਲੇ ਸਾਰੇ, ਦੇ ਆਰ ਵਰਕਿੰਗ ਫਰੋਮ ਹੋਮ। ਤੁਸੀਂ ਅਗਰ ਅੱਜ ਇਮੀਗ੍ਰੇਸ਼ਨ ਨੂੰ ਕਾਲ ਕਰੋਗੇ ਤਾਂ ਹੋ ਸਕਦਾ ਕਿ ਤੁਸੀਂ ਜਿਹਨਾਂ ਨਾਲ ਗੱਲ ਕਰ ਰਹੇ ਹੋ, ਜਿਹੜੇ ਕਾਲ ਸੈਂਟਰ ਵਾਲਾ, ਉਹ ਆਪਣੇ ਆਪਣੇ ਡਰਾਇੰਗ ਰੂਮ 'ਚ ਬੈਠਾ ਇਮੀਗ੍ਰੇਸ਼ਨ ਦੀ ਫਾਇਲ ਤੁਹਾਡੇ ਨਾਲ ਗੱਲ ਕਰ ਰਿਹਾ। ਸੋ ਦੈਟ ਇਜ਼ ਅ ਪੋਸੀਬਿਲਿਟੀ। ਕਈਆਂ ਨੂੰ ਉਹਨਾਂ ਨੇ ਨੌਕਰੀ ਤੋਂ ਕੱਢਤਾ ਕਿਉਂਕਿ ਇਮੀਗ੍ਰੇਸ਼ਨ ਦੇ ਡਿਪਾਰਟਮੈਂਟ ਦਾ ਇੱਕ ਇੱਕ ਬਿਆਨ ਆਇਆ ਕਿ ਸਾਡੇ ਕੋਲ ਬਜਟ ਨਹੀਂ ਹੈ, ਪੈਸਾ ਨਹੀਂ ਹੈ ਕਿ ਅਸੀਂ ਹੁਣ ਅੱਗੇ ਇਮੀਗ੍ਰੇਸ਼ਨ ਜਿਹੜੇ ਇੰਪਲੋਈਜ਼ ਆ ਉਹਨੂੰ ਕੰਟੀਨਿਊ ਕਰ ਸਕੀਏ। ਸੋ ਦੈਟ ਟੈਲਸ ਯੂ ਕਿ ਕਿੰਨਾ ਫਾਈਨੈਂਸ਼ੀਅਲ ਪ੍ਰੈਸ਼ਰ ਹੈ ਸਰਕਾਰਾਂ 'ਤੇ, ਇਕੋਨਮੀ 'ਤੇ। ਤੇ ਟਰੂਡੋ ਨੇ ਆਪ ਹੀ ਕਹਿਤਾ ਕਿ ਵੀ ਇਹ $434 billion ਤੇ ਹੁਣ ਅਸੀਂ ਦਿਸਦਾ ਹੈ, ਤੇ ਕੰਜ਼ਰਵੇਟਿਵ ਉਹ ਦੂਸਰੇ ਵਾਲੇ ਜਿਹੜੇ NDP ਕੰਜ਼ਰਵੇਟਿਵ ਵਾਲੇ ਕਹਿ ਰਹੇ ਕਿ ਵੀ ਇੱਕ $1 trillion ਤੇ ਜਾ ਸਕਦਾ। ਸੋ ਸਰਕਾਰਾਂ ਨੂੰ, ਇਕੋਨਮੀ ਨੂੰ, ਯੂਨੀਵਰਸਿਟੀ ਨੂੰ ਚਾਹੀਦਾ ਕਿ ਵੀ ਪੈਸਾ ਆਉਂਦਾ ਰਹੇ, ਪੈਸਾ ਨਾ ਰੋਕੇ। ਸਟੂਡੈਂਟਾਂ ਨੂੰ ਬੁਲਾਉਣਾ ਬਹੁਤ ਜ਼ਰੂਰੀ ਹੈ, ਇਮੀਗ੍ਰੇਸ਼ਨ ਰੋਕ ਨਹੀਂ ਸਕਦੇ। ਸੋ ਇਸੇ ਖਿਆਲ ਤੋਂ ਅਸੀਂ ਉਹਨੂੰ ਕੰਕਲੂਡ ਕਰਦੇ ਹਾਂ। ਕੈਨੇਡਾ ਚ ਬੁਲਾਉਣਗੇ, ਇਸ ਤਰ੍ਹਾਂ ਨੀ ਹੋਣਾ ਜਿਸ ਤਰ੍ਹਾਂ ਕੁਛ ਯੂਟਿਊਬ ਚੈਨਲ ਵਾਲੇ ਬਾਬੇ ਜਾਂ ਕੁਛ ਇੰਡੀਆ ਚ ਬੈਠੇ ਕਹਿ ਰਹੇ ਜੀ ਖਿੱਚ ਲੋ ਤਿਆਰੀ ਜਹਾਜ਼ ਭਰ ਭਰ ਕੇ ਜਾਣਗੇ, ਇਸ ਤਰ੍ਹਾਂ ਦਾ ਕੁਛ ਨੀ ਹੋਣਾ। ਕਿਸੇ ਸਿਸਟਮ ਦੇ ਅਕੋਰਡਿੰਗ ਹੀ ਆਊਗੇ, ਮਿਸਗਾਈਡ ਨਾ ਹੋਵੋ। ਜੇ ਕੋਈ ਵੀ ਅਪਡੇਟ ਵੇਖਣੀ ਹੁੰਦੀ IRCC ਅਪਡੇਟ ਤੁਸੀਂ ਗੂਗਲ ਤੇ ਸਰਚ ਕਰ ਲਓ, ਤੁਸੀਂ ਸਿੱਧੀ ਜਿਹੜੀ ਕੈਨੇਡੀਅਨ ਇਮੀਗ੍ਰੇਸ਼ਨ ਡਿਪਾਰਟਮੈਂਟ ਜਿਹੜਾ IRCC ਅਪਡੇਟ ਦਿੰਦਾ ਤੁਹਾਡੇ ਕੰਪਿਊਟਰ ਤੇ, ਉਹ ਖੁੱਲ ਜੂਗੀ। ਜੋ ਉਹਦੇ ਤੇ ਲਿਖਿਆ ਹੋਊਗਾ ਉਹੀ ਸੱਚ ਆ, ਬਾਕੀ ਜੋ ਕੋਈ ਵੀ ਕਹਿ ਰਿਹਾ ਆ ਵਿਊ ਲੈਣ ਲਈ ਜਾਂ ਕੁਛ ਵੀ ਕਹਿਣ ਲਈ, ਉਹ ਸਾਰਾ ਕੁਛ ਝੂਠ ਆ। ਤੁਸੀਂ ਜੋ ਜੋ ਕੈਨੇਡੀਅਨ ਗਵਰਨਮੈਂਟ ਤੁਹਾਨੂੰ ਕਹਿ ਰਹੀ ਆ ਤੁਸੀਂ ਉਹਦੇ ਅਕੋਰਡਿੰਗ ਚੱਲੋ, ਉਹਦੇ ਅਕੋਰਡਿੰਗ ਹੀ ਤੁਹਾਨੂੰ ਬੁਲਾਇਆ ਜਾ ਸਕਦਾ ਵਾ। ਇਸ ਤਰ੍ਹਾਂ ਨਹੀਂ ਆ ਵੀ ਉਹ ਸਾਰਿਆਂ ਨੂੰ ਕਹਿਣਗੇ ਵੀ ਤੁਸੀਂ ਹੁਣ ਆਪਣਾ ਬਿਸਤਰੇ ਗੋਲ ਕਰ ਲਓ, ਬੰਨ ਲਓ ਇੱਥੋਂ ਤੇ ਆਪਾਂ ਸ਼ਾਮਾਂ ਦੇ ਜਹਾਜ਼ ਤੇ ਚੜ੍ਹ ਕੇ ਤੇ ਆਪਾਂ ਕੈਨੇਡਾ ਆ ਜਾਣਾ। ਇਸ ਤਰ੍ਹਾਂ ਕੁਛ ਨਹੀਂ ਹੋਣਾ। ਦੂਸਰੀ ਗੱਲ ਹੁੰਦੀ ਹੈ ਟ੍ਰੈਂਡਸ ਹੁੰਦੇ ਆ, ਜਦੋਂ ਵੀਜ਼ਾ ਗਵਰਨਮੈਂਟ ਨੇ ਦੇਣੇ ਹੁੰਦੇ ਆ, ਕਾਨੂੰਨ ਉਹੀ ਰਹਿੰਦੇ ਆ। ਤੁਸੀਂ ਸੋਚੋ ਕਿ SPP ਜਿਹੜੀ ਕੰਜ਼ਰਵੇਟਿਵ ਦੇ ਟਾਈਮ ਜਦੋਂ ਹਾਪਰ ਦੀ ਗਵਰਨਮੈਂਟ ਸੀ ਉਦੋਂ ਵੀ ਚੱਲਦਾ ਸੀ, ਉਹੀ ਕਾਨੂੰਨ ਦੇ ਅਕੋਰਡਿੰਗ ਉਹੀ ਸੈਕਸ਼ਨਸ ਦੇ ਅੰਡਰ ਜਿਹੜੀ ਕੈਨੇਡੀਅਨ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਹੈ ਉਹਨਾਂ ਦੀ ਵੀਜ਼ਾ ਸਕਸੈਸ ਰੇਟ ਸੀ 38%। ਜਦੋਂ ਟਰੂਡੋ ਆਇਆ, ਟਰੂਡੋ ਗਵਰਨਮੈਂਟ ਦੇ ਆਉਣ ਤੋਂ ਬਾਅਦ ਚ ਹੋ ਗਈ 90%। ਅੱਜ ਵੀ ਤੁਸੀਂ ਵੇਖ ਲਓ ਸਕਸੈਸ ਰੇਟ ਜਿਹੜੀ ਇਹਨਾਂ ਦੀ ਸ਼ੋ ਹੁੰਦੀ ਹੈ 90%। ਕਾਨੂੰਨ ਉਹੀ ਰਹੇ, ਬਾਅਦ ਚ SDS ਚੇਂਜ ਹੋਇਆ, ਉਹਦੇ ਚ ਸਗੋਂ ਰਿਕੁਆਇਰਮੈਂਟ ਵਧੀ, ਬੈਂਡਸ ਦੀ ਘਟੀ ਨਹੀਂ ਵਧੀ। ਬਟ ਮੇਨ ਥਿੰਗ ਇਹ ਆ ਕਿ ਜੋ ਵੀ ਜਿੱਦੋਂ ਜਿਹੜੀ ਜਿਹੜੀ ਚਾਬੀ ਆ ਜਿਹੜੀ ਇਮੀਗ੍ਰੇਸ਼ਨ ਦੀ ਉਹ ਆਟਵਾ ਦੇ ਕੋਲ ਆ, ਹੈੱਡਕੁਆਟਰ ਦੇ ਕੋਲ। ਜੇ ਗਵਰਨਮੈਂਟ ਸੋਚਦੀ ਆ ਕਿ ਸਾਨੂੰ ਲੋੜ ਆ ਤੇ ਉਹ ਉਸੇ ਕੈਟਾਗਰੀ ਦੇ ਅੰਦਰ ਉਸੇ ਕਾਨੂੰਨ ਦੇ ਅੰਡਰ ਤੁਹਾਨੂੰ ਵੀਜ਼ੇ ਮਿਲਣੇ ਸਟਾਰਟ ਹੋ ਜਾਣਗੇ। ਜੇ ਇਹਨਾਂ ਨੂੰ ਲੱਗੂਗਾ ਨਹੀਂ ਆ ਤੇ ਉਹੀ ਵੀਜ਼ਾ ਜਿਹੜੇ ਬੰਦ ਹੋ ਜਾਣਗੇ। ਹੁਣ ਵੇਖੋ ਸਪਾਊਸ ਵੀਜ਼ਾ ਦੀ ਬਹਾਰ ਆਈ 2017-18 ਤੇ 2019 ਦੇ ਅੱਧ ਤੱਕ, ਉਹੀ ਕਾਨੂੰਨ ਆ, ਉਹੀ ਸੈਕਸ਼ਨ ਆ, ਸਾਰਾ ਕੁਛ ਉਹੀ ਆ। ਉਦੋਂ ਵੀਜ਼ੇ ਲੱਗਦੇ ਸੀ, ਹੁਣ ਉਹ ਬੰਦ ਹੋ ਗਏ ਕਿਉਂਕਿ ਲੋੜ ਨਹੀਂ ਆ। ਇਹ ਟ੍ਰੈਂਡ ਹੀ ਹੁੰਦੇ ਆ, ਟ੍ਰੈਂਡਸ ਨੂੰ ਫੋਲੋ ਕਰੋ। ਜਿਸ ਟਾਈਮ ਤੁਹਾਡੇ ਵੀਜ਼ੇ ਲੱਗਣੇ ਸਟਾਰਟ ਹੋ ਜਾਣਗੇ ਉਸ ਟਾਈਮ ਅਪਲਾਈ ਕਰ ਲਿਓ, ਕਿਉਂਕਿ ਹੁਣ ਕਈ ਕਹਿ ਰਹੇ ਕਿ ਜੀ ਸਾਡੇ ਕੋਲ ਤੇ ਸਮੈਸਟਰ ਹੀ ਇੱਕ ਰਹਿ ਗਿਆ ਵਾ ਤੇ ਅਸੀਂ ਕੀ ਕਰੀਏ। ਉਹਦੇ 'ਚ ਕੋਈ ਵੀ ਕਲੀਅਰ ਨਹੀਂ ਹੈ ਜਿਹਨੇ ਆਪਣੇ ਸਪਾਊਸ ਨੂੰ ਬੁਲਾਉਣਾ। ਮੰਨ ਲਓ ਤੁਹਾਡੇ ਕੋਲ ਸਮੈਸਟਰ ਹੀ ਇੱਕ ਰਹਿ ਗਿਆ ਵਾ, ਜੇ ਤੁਸੀਂ ਹੁਣ ਵੀ ਅਪਲਾਈ ਕਰਦੇ ਜੇ, ਜਿਸ ਟਾਈਮ ਤੁਹਾਡੀ ਫਾਈਲ ਪ੍ਰੋਸੈਸ ਦੇ ਵਿੱਚ ਜਾਂਦੀ ਆ 4 ਮਹੀਨੇ ਲੱਗ ਜਾਂਦੇ, ਉੱਧਰੋਂ ਵੀਜ਼ਾ ਆਫਿਸਰ ਦੇਖਦਾ ਕਿ ਸਟੂਡੈਂਟ ਦਾ ਜਿਹੜਾ ਵੀਜ਼ਾ ਉਹ ਸਿਰਫ 1 ਮਹੀਨੇ ਦਾ ਰਹਿ ਗਿਆ, ਤੇ ਉੱਥੇ ਤੁਹਾਡੇ 90% ਚਾਂਸਿਸ ਜਾਂ ਇਸ ਤੋਂ ਵੀ ਜ਼ਿਆਦਾ ਚਾਂਸਿਸ ਰਿਫਿਊਜ਼ ਹੋਣ ਦੇ ਹੀ ਆ। ਫਿਰ ਤਾਂ ਤੁਸੀਂ ਇਹੀ ਵੇਟ ਕਰ ਸਕਦੇ ਕਿ ਵਰਕ ਪਰਮਿਟ ਤੇ ਜਾਓਗੇ ਜਦੋਂ ਤੇ ਉਦੋਂ। ਇਸ ਲਈ ਸਾਰੇ ਕੈਟਾਗਰੀ ਦੇ ਵਿੱਚ ਇਹ ਆ ਕਿ ਤੁਸੀਂ ਜਿਹੜਾ ਮਿਸਗਾਈਡ ਨਾ ਹੋਵੋ, ਤੁਸੀਂ ਸਿੱਧਾ IRCC ਦੀ ਵੈਬਸਾਈਟ ਤੇ ਜਾਓ ਤੇ ਉੱਥੇ ਪੜ੍ਹੋ ਜਾ ਕੇ ਕਿ ਉੱਥੇ ਕੀ ਅਪਡੇਟਸ ਆਈਆਂ। ਉੱਥੇ ਡੇਟ ਪਈ ਹੁੰਦੀ ਆ ਕਿ ਕਿਹੜੀ ਡੇਟ ਨੂੰ ਕਿਹੜੀ ਅਪਡੇਟ ਆਈ ਆ, ਤੁਸੀਂ ਪੜ੍ਹ ਸਕਦੇ। ਜੇ ਤੁਹਾਨੂੰ ਪ੍ਰੋਬਲਮ ਆਉਂਦੀ ਆ ਇੰਗਲਿਸ਼ ਦੇ ਵਿੱਚ, ਤੁਸੀਂ ਆਪਣੇ ਜਿਹੜਾ ਤੁਹਾਡਾ ਸਪਾਊਸ ਆ ਜੇ ਉਹ ਪੜ੍ਹਿਆ ਲਿਖਿਆ ਜਾਂ ਕੋਈ ਭੈਣ ਭਰਾ, ਤੁਸੀਂ ਉਹਨਾਂ ਨੂੰ ਪੜ੍ਹਾ ਕੇ ਤੇ ਉਹ ਵੇਖ ਸਕਦੇ ਜੇ ਵੀ ਉਹ ਕੀ ਉਹਦੇ 'ਚ ਕੈਨੇਡੀਅਨ ਗਵਰਨਮੈਂਟ ਕਹਿ ਰਹੀ ਆ, ਇੱਥੋਂ ਦੇ ਮਿਨਿਸਟਰ ਕੀ ਕਹਿ ਰਹੇ ਆ। ਤੁਹਾਡੀ ਗੱਲ ਠੀਕ ਹੈ, ਉਹ SPP ਵਾਲੀ SPP ਫਿਰ ਦੁਬਾਰਾ ਬਣ ਗਿਆ SDS। ਤੁਹਾਨੂੰ ਸ਼ਾਇਦ ਯਾਦ ਹੋਏਗਾ SDS ਪਹਿਲਾਂ ਹੋਇਆ ਸੀ ਸਿਰਫ ਚਾਈਨਾ ਇੰਡੀਆ ਲਈ, ਸ਼ਾਇਦ ਵੀਅਤਨਾਮ ਲਈ, ਵੀਅਤਨਾਮ ਲਈ। ਹੁਣ ਤੁਸੀਂ ਦੇਖ ਲਓ ਕਿ ਸਰਕਾਰਾਂ ਦਾ ਹੈ ਕਿ ਵੀ SDS ਕਾਮਯਾਬ ਮਾਡਲ ਹੈ, ਇਹਨੂੰ ਆਪਾਂ ਐਕਸਪੈਂਡ ਕਰਨਾ ਹੈ ਤੇ ਹੋਰ ਵੀ ਜਿਹੜੇ ਮੁਲਕ ਹੈ ਜਿੱਥੇ ਸਾਨੂੰ ਸਟੂਡੈਂਟ ਪਾਪੂਲੇਸ਼ਨ ਅਸੀਂ ਖਿੱਚ ਸਕਦੇ ਹਾਂ, ਤੇ ਸਪੈਸ਼ਲੀ ਜਿਹੜੇ ਫ੍ਰੈਂਚ ਬੋਲਣ ਵਾਲੇ। ਮੈਂ ਇਹਦੇ ਬਾਰੇ ਕਈ ਵਾਰ ਵੀਡੀਓ ਵੀ ਪਹਿਲਾਂ ਬਣਾ ਚੁੱਕਿਆ ਕਿ ਵੀ ਜੇ ਤੁਹਾਨੂੰ ਜ਼ਿੰਦਗੀ 'ਚ ਕੁਛ ਨਾ ਕਰ ਸਕੋ
ਜੇ ਤੁਹਾਨੂੰ ਖੇਤੀ ਨਹੀਂ ਪਤਾ, ਜੇ ਤੁਹਾਨੂੰ ਕੋਈ ਦੁਕਾਨਦਾਰੀ ਨਹੀਂ ਪਤਾ, ਜੇ ਤੁਹਾਨੂੰ ਐਜੂਕੇਸ਼ਨ ਨਹੀਂ ਪਤਾ, ਜੇ ਤੁਹਾਨੂੰ ਟਰੱਕ ਡਰਾਈਵਿੰਗ ਨਹੀਂ ਪਤਾ, ਕੁਛ ਵੀ ਨਹੀਂ ਪਤਾ, ਅਸੀਂ ਚੁੱਪ ਕਰਕੇ ਫ੍ਰੈਂਚ ਸਿੱਖਣਾ ਸ਼ੁਰੂ ਕਰ ਦਿਓ। ਅੱਜ ਇਹ ਹਾਲਾਤ ਇਹ ਹੈ ਕਿ ਵੀ ਕੈਨੇਡਾ ਨੂੰ ਫ੍ਰੈਂਚ ਸਪੀਕਿੰਗ ਲੋਕਾਂ ਦੀ ਲੋੜ ਹੈ, ਸਪੈਸ਼ਲੀ ਜਿਹੜੇ ਕਿਊਬੈਕ ਦੇ ਬਾਹਰ ਆ ਕੇ ਇੱਥੇ ਵੱਸ ਸਕਦੇ ਹਾਂ, ਜਿਸ ਤਰ੍ਹਾਂ ਬੀ ਸੀ ਐਲਬਰਟਾ ਜਾ ਕੇ ਫਰੈਂਕੋਫੋਨ ਇਹਨੂੰ ਕਹਿੰਦੇ ਆ। ਸੋ ਐਸ ਡੀ ਐਸ ਦਾ ਜਿਹੜਾ ਪ੍ਰੋਗਰਾਮ ਹੈ, ਐਸ ਡੀ ਐਸ ਦਾ ਪ੍ਰੋਗਰਾਮ ਵਿੱਚ ਉਹਨਾਂ ਨੇ ਦੋ ਕੰਟਰੀਆਂ ਹੋਰ ਐਡ ਕਰਤੀ ਪਾਕਿਸਤਾਨ ਦੇ ਇਲਾਵਾ। ਪਾਕਿਸਤਾਨ ਤੇ ਮੇਰੇ ਖਿਆਲ 1-2 ਸਾਲ ਹੋ ਗਏ ਸ਼ਾਇਦ। ਇੱਕ ਤੇ ਹੈ ਕੰਟਰੀ, ਬਹੁਤ ਵੱਡੀ ਕੰਟਰੀ ਹੈ ਮੋਰੱਕੋ, ਮਤਲਬ ਜਿੱਥੇ ਹਰੇਕ ਬੰਦਾ ਫਰੈਂਚ ਬੋਲਦਾ, ਫਰੈਂਚ ਐਂਡ ਅਰੇਬਿਕ, ਫਰੈਂਚ ਕਾਫੀ ਲੋਕ ਬੋਲਦੇ ਆ, ਉਹਨਾਂ ਦੇ ਸਕੂਲ ਤੋਂ ਫਰੈਂਚ ਪੜ੍ਹਦੇ ਆ। ਤੇ ਦੂਸਰੀ ਹੈ ਜਿਹੜੀ ਅਫਰੀਕਾ ਦੀ ਕੰਟਰੀ ਹੈ ਸੈਨੇਗਲ, ਇਹ ਦੋਨੋਂ ਫਰੈਂਕੋਫੋਨ ਕੰਟਰੀ ਹੈ। ਤੇ ਦੋਸਤੋ, ਅਗਰ ਕਿਸੇ ਨੇ ਵੀ ਸਟੱਡੀ ਵੀਜ਼ਾ ਦਾ ਕੰਮ ਸ਼ੁਰੂ ਕਰਨਾ ਹੈ, ਬਾਕੀ ਚਲੋ ਪੰਜਾਬੀ ਲੋਕ ਦੇ ਸ਼ਾਇਦ ਨਹੀਂ ਕਰ ਸਕਦੇ, ਉੱਥੇ ਸੈਨੇਗਲ ਜਾ ਕੇ, ਅਗਰ ਜੇ ਤੁਸੀਂ ਸੈਨੇਗਲ ਅਫਰੀਕਾ ਜਾਂ ਉਸ ਫਰੈਂਚ ਵਾਲੇ ਸਥਾਨ ਤੇ ਬੈਠੇ ਹੋ, ਇਹ ਤੁਹਾਡਾ ਸੁਨਹਿਰਾ ਮੌਕਾ ਹੈ ਕਿ ਸਟੂਡੈਂਟ ਅਗਰ ਤੁਸੀਂ ਐਡਮਿਸ਼ਨ ਦਾ ਕੰਮ ਸ਼ੁਰੂ ਕਰਨਾ ਹੈ ਤਾਂ ਤੁਸੀਂ ਕਰ ਸਕਦੇ ਹੋ। ਫਰੈਂਚ ਜਿਹੜੇ ਸਟੂਡੈਂਟ ਹੈ, ਜਿਹੜੇ ਫਰੈਂਚ ਬੋਲਦੇ ਆ, ਭਾਵੇਂ ਉਹ ਕਾਮਰਸ ਪੜ੍ਹਨ ਆ ਰਹੇ, ਕੁਛ ਹੋਰ ਪੜ੍ਹਨ ਆ ਰਹੇ, ਅਗਰ ਜੇ ਤੁਸੀਂ ਫਰੈਂਚ ਸਪੀਕਿੰਗ ਹੋ, ਤੁਹਾਡੀ ਜਿਹੜੀ ਅਪਰੂਵਲ ਰੇਟ ਹੈ ਇਜ਼ ਡਬਲ ਆਫ ਇੰਗਲਿਸ਼ ਸਪੀਕਿੰਗ, ਜਿਸ ਤਰ੍ਹਾਂ ਇੰਡੀਆ ਦਾ ਰੇਟ ਹੈ। ਜਿਸ ਫੋਰ ਐਗਜ਼ਾਮਪਲ ਇੰਡੀਆ ਦਾ ਰੇਟ ਕਲੋਜ਼ ਟੂ ਅਬਾਊਟ 60% ਹੈ, ਅਤੇ ਫਰੈਂਚ ਦੱਸ ਤੁਸੀਂ ਸਮਝ ਕੇ ਚਲੋ ਇਸ ਮੋਰ ਦੈਨ 90%। ਫਰੈਂਚ ਦੀ ਬਹੁਤ ਇੱਥੇ ਬੁੱਕ ਹੈ, ਫਰੈਂਚ ਪੜ੍ਹਨਾ ਚਾਹੀਦਾ। ਐਸ ਡੀ ਐਸ ਜੋ ਐਸ ਪੀ ਪੀ ਦੇ ਤੁਸੀਂ ਗੱਲ ਸ਼ੁਰੂ ਕੀਤੀ ਸੀ, ਅੱਜ ਐਸ ਡੀ ਐਚ ਵਿੱਚ ਸੈਨੇਗਲ ਵੀ ਹੈ, ਅੱਜ ਮੋਰੱਕੋ ਵੀ ਹੈ, ਜਿਹੜੇ ਕਿਸੇ ਨੇ ਪਹਿਲੇ ਕਦੇ ਸੋਚਿਆ ਨਹੀਂ ਸੀ ਕਿ ਵੀ ਅਫਰੀਕਾ ਦੇ ਲੋਕ, ਅਫਰੀਕਾ ਦਾ ਜਿਹੜਾ ਕੰਟਰੀ ਹੈ ਉਹ ਇੱਕ ਸਟੂਡੈਂਟ ਡਾਇਰੈਕਟ ਸਟ੍ਰੀਮ 'ਚ ਵਿੱਚ ਸਟੂਡੈਂਟ ਐਡਮਿਸ਼ਨ ਲੈ ਜਾਏਗਾ। ਸੋ ਅੱਜ ਇਹ ਹਾਲਾਤ ਹੈ। ਚਲੋ, ਥੈਂਕ ਯੂ ਵੈਰੀ ਮੱਚ ਫੋਰ ਯੋਰ ਕੰਟਰੀਬਿਊਸ਼ਨ ਐਂਡ ਡਿਸਕਸ਼ਨ। ਅਤੇ ਦੋਸਤੋ, ਅਗਰ ਜੇ ਤਾਂ ਆਪਣੇ ਕੋਲ ਅਗਰ ਸਟੱਡੀ ਵੀਜ਼ਾ ਫਾਈਲਸ ਹੈ, ਜਸਟ ਟੂ ਰਿਵਾਈਜ਼ ਵਨ ਮੋਰ ਟਾਈਮ, ਕਿ 12th ਦਾ ਮਾਰਕਸ਼ੀਟਸ ਹੈ ਤੁਹਾਡੇ ਕੋਲ, 12th ਜਾਂ ਪੋਸਟ ਸੈਕੰਡਰੀ ਜਾਂ ਜੋ ਕੁਛ ਵੀ ਹੈ, ਮਾਰਕਸ਼ੀਟ ਚਾਹੀਦੀ ਹੈ, ਅਤੇ ਆਪਣੇ ਤੁਹਾਡੇ ਲੈਂਗੁਏਜ ਦੇ ਰਿਜ਼ਲਟਸ, ਇਹ ਦੋਨੋਂ ਤੁਸੀਂ ਈਮੇਲ ਕਰ ਦਿਓ ਐਸ ਸੂਨ ਐਸ ਪੋਸੀਬਲ। ਈਮੇਲ ਐਡਰੈਸ ਮੇਰਾ ਦਿੱਤਾ ਹੋਇਆ, ਜਾਂ ਮੈਂ ਟਾਈਪ ਕਰ ਦਿਆਂਗਾ ਇਹਦੇ ਵੀਡੀਓ ਦੇ ਥੱਲੇ, ਤੁਸੀਂ ਈਮੇਲ ਕਰ ਦਿਓ ਸਾਰੇ ਡਾਕੂਮੈਂਟਸ। ਲੈਟਸ ਟੇਕ ਅ ਲੁੱਕ ਕਿ ਕਿੱਥੇ ਐਡਮਿਸ਼ਨ ਹੋ ਸਕਦਾ ਅਗਲੇ ਐਟਲੀਸਟ 2 ਮੰਥਸ। ਮੈਨੂੰ ਲੱਗਦਾ ਕਿ ਸਟੂਡੈਂਟ ਵੀਜ਼ਾ ਫਸਟ ਸਟੇਜ ਅਪਰੂਵਲ ਹੋਣੀ ਚਾਹੀਦੀ ਹੈ, ਬਹੁਤਾਂ ਦੀ, ਸਾਰੇ ਦੀ ਨਹੀਂ, ਬਹੁਤਾਂ ਦੀ ਹੋਏਗੀ। ਅਤੇ ਦਿਸ ਇਜ਼ ਅ ਗੁੱਡ ਟਾਈਮ ਟੂ ਅਪਲਾਈ ਫੋਰ ਸਟੱਡੀ ਵੀਜ਼ਾ। ਇਸੇ ਥੋਟ ਦੇ ਨਾਲ ਆਪਾਂ ਸਾਰੇ ਤੋਂ ਗੁੱਡ ਬਾਏ ਕਰਦੇ ਹਾਂ, ਅਤੇ ਹੋਪਫੁਲੀ ਕੱਲ੍ਹ ਪਰਸੋਂ ਫਿਰ ਕੋਈ ਨਾ ਕੋਈ ਨਵਾਂ ਟੋਪਿਕ ਲੈ ਕੇ। ਬਾਕੀ ਮੇਰੇ ਟੋਪਿਕ ਤਾਂ ਰੋਜ਼ ਹੀ ਆਉਂਦੇ ਆ, ਕਈ ਲੋਕ ਜਿਹੜੇ ਜੋਬ ਆਫਰ, ਅੱਜ ਹੀ ਮੈਂ ਸਵੇਰੇ ਗੱਲ ਕਰ ਰਿਹਾ ਸੀ ਕਿਸੇ ਨਾਲ ਜਿਹਨਾਂ ਨੇ ਜੋਬ ਆਫਰ ਮਿਲ ਗਈ ਜੀ, ਮੈਂ ਉਹਨਾਂ ਨੂੰ ਸਮਝ ਨਹੀਂ ਆਉਂਦਾ ਕਿ ਮੋਹਾਲੀ ਬੈਠੇ ਬੈਠੇ ਲੋਕ ਜੋਬ ਆਫਰ ਕਿੱਦਾਂ ਦੇਈ ਜਾ ਰਹੇ ਹੈ ਕੈਨੇਡਾ ਦੀ, ਅਤੇ ਇੱਥੇ ਨੌਕਰੀ ਨਹੀਂ ਹੈ। ਮੋਹਾਲੀ ਕਿਸੇ ਨੇ ਜੋਬ ਦੇ ਦਿੱਤੀ ਕਿ ਵੀ ਤੁਹਾਨੂੰ ਜੋਬ ਮਿਲੇਗੀ ਇੰਨੀ ਤਨਖਾਹ ਵਗੈਰਾ ਵਗੈਰਾ, ਅਤੇ ਮੈਨੂੰ 8 ਲੱਖ ਰੁਪਏ ਦੇ ਦਿਓ, ਫਲਾਣਾ ਦੇ ਦਿਓ। ਆਈ ਡੋਂਟ ਨੋ ਹਾਓ ਇਹ ਸਾਰਾ ਫਰੋਡ ਕਦੋਂ ਖਤਮ ਹੋਏਗਾ ਪੰਜਾਬ ਤੋਂ, ਪਰ ਇਹ ਚੱਲ ਰਿਹਾ। ਉਹਦੇ ਬਾਰੇ ਵੀ ਮੈਂ ਇੱਕ ਰਿਕਾਰਡਿੰਗ ਬਣਾਈ ਸੀ, ਉਹ ਰਿਕਾਰਡਿੰਗ ਅੱਜ ਪੋਸਟਡ ਹੋਏਗੀ ਇੰਡੀਆ ਟਾਈਮਸ ਸਵੇਰੇ 9 ਵਜੇ, ਉਹ ਵੀ ਜ਼ਰੂਰ ਤੁਸੀਂ ਦੇਖਣਾ ਨਾ ਭੁੱਲਣਾ। ਥੈਂਕ ਯੂ ਵੈਰੀ ਮੱਚ, ਟੇਕ ਕੇਅਰ, ਗੁੱਡ ਬਾਏ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ।